सिर सहांद साहो जिस पास बैठिया सोही है सबना दावे साहो ज्ञान ध्यान किस कर्म न जाना सार न जाना तेरी सब ते वड्डा सतगुर नानक जिन कल राखी मेरी सतनाम श्री वाहिगुरु साहेब जीओ मुंदा संतोख सरम पत चोली ध्यान की करह बैभूत केंथा काल कुवारी काया जगत डंडा परतीत मुंदा संतोख सरम पत चोली ध्यान की करह बपीत केंथा काल कुवारी काया जगत डंडा परतीत आई पंथी सगल जमाती मन जीतै जग जीत आदेश तिसे आदेश आद अनिल अनाद अनाहत जुग जुग एको वेश आदेश तिसे आदेश आद अनिल अनाद अनाहत जग जग एको वेश वाहिगुरु जी का खालसा वाहिगुरु जी की फतेह। सतनाम श्री वाहिगुरु साहेब जी मुंदा संतोख सरम पत चोली ध्यान की करह बैभूत गरीब नवाज दसाही पातशाहियां दी आत्मिक जोत धन धन साहिब श्री गुरु ग्रंथ साहिब जी महाराज तिना ने अपार रहमत बख्शिश कृपा करके सानू सब जीवां नू अपने बच्चे जान के दर्शन दीदार बख्शे ने अपनी गोद का निग बख्शिश किया है। गुरुदेव सतगुरु श्री गुरु नानक देव पातशाह महाराज
रोजाना लड़ीवार आदि श्री गुरु ग्रंथ साहिब जी की प्रथम बाणी श्री जपजी साहिब जी के द्वारा साढ़े ते कृपा कर रहे हैं। ते सतगुरु अनंत अदारना दे नाल एग्जैम्पलां दे नाल दृष्टांतां दे नाल सिख्यावां दे नाल सानू समझा रहे हैं। वैसे तो यह बेनती कई बार कीती है कि ये जो जपजी साहब जी की बाणी है इसनू सिद्धा दे नाल विचार गोष्ठ की बाणी कहिंदे आ कि सिद्धा नाल विचार सवाल जवाब होए। ये भी गल पक्की है कि सिद्धा दे नाल चर्चा हुई गुरदेव जी पर इस बाणी का संकेत एक होर भी बहुत वड्डा है। कि ये बाणी जिथे सिद्धा नूं उत्तर दे रही है उत्थे जग्यासुआं नूं अधिकारियां नूं ब्रह्म ज्ञान भी दे रही है। क्योंकि सिद्धां दे कोले रिधियां सिद्धियां बहुत सन, शक्तियां उन्हां कोले तमाम सन, पर जे कमी सी ते इक ब्रह्म दी कमी सी। जे कमी सी ते उन्हां कोले निरंकार दी कमी सी। उस कमी नूं होर कोई वस्तु, योग, कोई साधन, कोई सुरती, कोई बिरती, कोई किसे तरह दा जिहड़ा ढंग है वह पूरा नहीं सी कर सकता। ते ब्रह्म दे ज्ञान दी जिहड़ी कमी सी उहनूं पूरा करन वास्ते गुरदेव ने यह बाणी बख्शिश कीती, जिस दे नाल सिद्धां नूं ब्रह्म ज्ञान भी होया। गुरदेव ने अत्यंत बख्शिशां दे नाल सिद्धां नूं नवाजिया। इसे तरह यह गुरु की बाणी गुरसिखां नूं जिथे सिक्ख्या दिंदी है, जिथे एक संसारी जीवन जीवन दा ढंग दसदी है, उत्थे नाल दी नाल ये गुरु की बाणी सानू ब्रह्म तो जाणू कराउंदी है। ते जिहड़ा ब्रह्म नूं जाण लवे उहनूं ब्रह्म ज्ञानी कहिंदे ने। ब्रह्म परमेश्वर, अकाल पुरख, निरंकार, सर्वशक्तिमान, उहनूं जाणन वास्ते होर कोई साधन नहीं, कोई जुगती नहीं, कोई योग नहीं, कोई तपस्या नहीं, कोई किसे तरह दा जम नेम पुराणा जम आदि नहीं है। जे ब्रह्म नूं जाणिया जा सकदा ते केवल बाणी दे द्वारा, शब्द दे द्वारा। इस करके गुरदेव कहिंदे ने गुरु क्या सिखा उस ब्रह्म नूं जानण दा यतन कर। कल भी आपां बेनती इहो ही कर रहे सां कि सतगुरां ने साडे ते की कृपा कीती है। मुंदा संतोख सरम पत झोली, ध्यान की करह विभूत। सिद्धा दा सवाल तुसी कौन जे? गुरदेव कहन लगे मैं जोगी हाँ। जोगी दा अर्थ ये नहीं सी कि भंगवे रंग दे कपड़े पाले ने, कन्ना च मुंदरां पालियां ने,
हाथ विच सोटा पकड़ लिया है, मथे ते तिलक लाले ने तीन चार लंबे लंबे, झोली गल च पाली है, ठूठा हथ च फड़ लिया है, पिंड पिंड मंगदा फिरदा ये जोगी नहीं सी। जोगी का अर्थ सी जुड़ना, जुड़ना कि ब्रह्म दे नाल। गुरु नानक साहब सच्चे पातशाह ने जदों कहा ना भी मैं जोगी हाँ, तो तुसीं इतिहास की कथा सुनते ही रहे जे गुरु नानक साहब सच्चे पातशाह जी के जीवन की, सिद्ध बड़ा गुस्सा करते रहे ने गुरु नानक साहब के नाल, बड़ा झगड़ते रहे ने सिद्ध कई गल्लां च गुरु साहब के नाल। जदों गुरु नानक साहब सच्चे पातशाह ने कहा मैं जोगी हाँ, तो सिद्ध बड़े अग बबूले होए, बड़े गर्म होए, तत्ते होए भी तुसी जोगी किवें हो सकते जी, कन्ना च तुहाडे मुंदरा नहीं, मथे तुहाडे ते तिलक नहीं, गल तुहाडे झोली नहीं, हाथ तुहाडे डंडा नहीं, ठूठा नहीं, तुसी जोगी किवें हो सकते जी। ते गुरु नानक साहब सच्चे पातशाह जी का यही जवाब सी जिहड़ी बेनती आपां ने कल भी कीती सी। गुरदेव कहन लगे सिद्धो जिहड़ा बाहरला शरीर है इन्हें नाश होना है, हुणा मैं तन ते चोला पाया है ना, जथेबंदी दे विच सानू ये चोला दिता जांदा है जदों विद्या पढ़न वास्ते जांदे टकसाल च आपां, अमृत छकाया जाता है, दस्तार बननी पैंदी है, कृपाण गात्रे गल पाउणी पैंदी है, निजम ने मर्यादा है। चोला गल पै गया, परना गल च आ गया, कृपाण उपर दी पै गई, दस्तार बज गई, कशहरा तेड़ गोडियां तो ठानीवा पै गया, वेखन वाले नूं ते साध ही लगना है ना, संत ही लगना है ना, बाबा ही लगना है ना, ज्ञानी लगना है ना, पर लेकिन बाहरों ते चोला पा लिया, कशहरा पा लिया, कृपाण पाली है, दस्तार बन लिया, कड़ा पा लिया, सारे ककार ते सारे उपहार पहन लेने, पर अंदर वो बात नहीं बनी, अंदर गुनाह नाल भरिया है, तो फिर साध नहीं, बाबा नहीं, ज्ञानी नहीं, भाई नहीं, ग्रंथी नहीं। दुनिया ने की वेखना, दुनिया ने बाहरला लिबास वेखना है, पर वाहिगुरु ने की वेखना, उन्हें अंदरला वेखना है। इसे करके ते असीं ये टंडोरा पिटदे हां कि गुरु के सिखो कदे भी गुरु साहबाना नूं मनुखां नाल तुलना नहीं देनी चाहीदी। ये असीं बड़ा वड्डा एक गुनाह, बड़ा वड्डा एक पाप करदे हां कि जदों दस पातशाहियां नूं धन श्री गुरु ग्रंथ साहिब सच्चे पातशाह जी नूं, गुरदेव श्री गुरु ग्रंथ साहिब जी नूं असीं किताब नाल तुलना दे दिंदे हां, ते दस गुरु साहबाना नूं असीं बंदिआं नाल अपणे नाल ही तुलण लग पैंदे हां। साडे विच ते गुरु साहबाना च इन्ना अंतर है जिवें पताल दा थले वाला हिस्सा कोई नहीं ते आकाश दा उपर वाला हिस्सा कोई नहीं, इदां साडा ते वाहिगुरु दा कोई तालमेल नहीं। संसार दीआं किताबां दा ते गुरु ग्रंथ साहिब सच्चे पातशाह जी दा वी इदां ही इन्ना फर्क है जिवें दक्षण वल नूं तुर पीए ते तुरे जाइए ते दुनिया नहीं मुकनी, भावें पछम वल नूं तुर पीए तुरे जाइए दुनिया नहीं मुकनी, पूर्व वल नूं चल जाइए ते तुरे जाइए दुनिया नहीं मुकनी, जिवें तुरे तुरे जांदिआं दुनिया नहीं मुकनी, इवें गुरु ग्रंथ साहिब सच्चे पातशाह जी दा ते दूसरियां किताबां दा इन्ना फर्क है। भाव
एक होंदा गिनती मिनती दा फर्क, एक होंदा गिणिया मिणिया फर्क भी हाँ इस बंदे च आ गुण ने, एदे च आ उगण ने, एदे च आ उगण ने, एदे च आ गुण ने। पर जिहड़ा गुणा औगुणा तो है ही परे है, उहदे नाल असीं अपनी तुलना किवें करांगे। मेरे च गुण होवेगा मैं कथा कर लैंदा वां, पाठ कर लैंदा वां, अरदास कर लैंदा वां, सुखासन कर लैंदा, प्रकाश कर लैंदा, ड्राइवरी कर लैंदा, बड़ी वड्डी गल होएगी कि लकड़ च किल ठोक लैंदा होवांगा, गुण खत्म हो गए। इस तो उपर हुण कोई मैनूं कहे तू ट्रेन चला के विखाल, जहाज चला के विखाल, तू कोई रफल चला के विखाल, तो नहीं चला सकता मैं, क्योंकि मेरे गुणा की सीमा है। औगुण किसी का की है? कोई शराब पींदा है, कोई तंबाकू लाउंदा है, कोई मीट खांदा है, कोई व्यभिचार करदा है, कोई झूठ बोलदा है, कोई माड़ा देखदा, कोई माड़ा सुनदा है, औगुण भी खत्म हो गए ने। इस तो अगे हुण किन्ने कु औगुण गिणी जावांगे, इहदे च की है? औगुणा की भी हद है, खत्म हो गए ने। जिहड़े दस गुरु साहिबान ने, धन श्री गुरु ग्रंथ साहिब सच्चे पातशाह जी महाराज ने, ये गुणा औगुणा तो अगम परे हैं, गिनती मिनती तो बाहर हैं। इस करके असी गुरु साहिबानां नूं अपने शरीरां नाल तोल दिंदे हां, ते श्री गुरु ग्रंथ साहिब सच्चे पातशाह जी नूं किताबां नाल तोल दिंदे। ये साडा सब तो वड्डा पाप है, सब तो वड्डा। हुण इत्थे गुरु साहिब जी दा ते साडा फर्क इत्थों पता लगदा है, भी सिद्धा ने कहा तुसीं कौण जे, ते गुरदेव ने कहा मैं जोगी। ते सिद्धा ने कहा भी जोगियां दे चिन्ह हुंदे ने, उन्हां दे निशान हुंदे ने, जिवें मैं जिक्र कर चुका कि मैं चोला पाया है, कृपाण पाई है, कशहरा पाया है, दस्तार बद्धी है, तुसीं मैनूं वेख के दूरों कह दिंदे जे ओ बाबा जी आउंदे ने। अगर मैं पेंट शर्ट पाई होवे, टाई शाई लाई होवे, सिर ते पटका जिहा बद्धा होवे ठानू, ते जाहिर है तहीं लागों दी भी लंघ जो कि तुहानूं नहीं पता लगेगा कि साडे गुरद्वारे दा बाबा ही है, क्योंकि वह चिन्ह नहीं है मेरे को, निशान नहीं है वह जिदे नाल मैं बाबा प्रतीत होना सी। इस तरह सिद्ध कहन लगे गुरु नानक साहब जी नूं भी तुसीं किवें कहिंदे जे असीं जोगी, तुहाडे कोले ते कोई चिन्ह ही नहीं हैगा, ना तुसीं कन्न मनाए ने, ना तुहाडे गल झोली है, ना हाथ च ठूठा है, ना हाथ च डंडा है, ते ना ही तुसां शरीर दे उत्ते सवा मिली हुई है। ਤੁਸੀਂ ਕਿਵੇਂ ਕਹਿੰਦੇ ਜੇ ਵੀ ਮੈਂ ਜੋਗੀ ਹਾਂ? ਅਤੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੌੜੀ ਉਚਾਰਨ ਕੀਤੀ। ਗੁਰਦੇਵ ਨੇ ਕਿਹਾ ਮੈਂ ਬਾਹਰ ਦਾ ਜੋਗੀ ਨਹੀਂ, ਬਾਹਰਲਾ ਸਰੀਰ ਨਾਸ ਹੋਣਾ ਹੈ, ਮੈਂ ਬਾਹਰਲਾ ਜੋਗੀ ਨਹੀਂ, ਕਿਉਂਕਿ ਬਾਹਰਲੇ ਸਰੀਰ ਨੇ ਇੱਕ ਦਿਨ ਰਾਖ ਹੋ ਜਾਣਾ ਹੈ, ਮਿਟ ਜਾਣਾ ਹੈ, ਇਹਨੇ ਮੈਂ ਅੰਦਰਲਾ ਜੋਗੀ ਹਾਂ। ਅਤੇ ਅੰਦਰਲਾ ਜੋਗੀ ਹੋਣਾ ਬੜਾ ਔਖਾ ਹੈ, ਅੰਦਰਲਾ ਜੋਗੀ ਹੋਣਾ ਤਾਂ ਔਖਾ ਹੈ। ਪੰਗਤੀ ਇਸੇ ਹੀ ਪੌੜੀ ਦੇ ਵਿੱਚ ਹੈ, ਮਨ ਜੀਤੈ ਜਗ ਜੀਤ। ਜੋਗੀ ਉਹੀ ਹੋ ਸਕਦਾ ਜਿਹੜਾ ਮਨ ਨੂੰ ਜਿੱਤੇ, ਦੂਜਾ ਜੋਗੀ ਨਹੀਂ ਹੋ ਸਕਦਾ, ਭਾਵੇਂ ਲਿਬਾਸ ਜਿੰਨਾ ਮਰਜ਼ੀ ਰੰਗਾਂ ਬਰੰਗਾਂ ਦਾ ਪਾਵੇ। ਮਹਾਂਪੁਰਸ਼ਾਂ ਨੇ ਦ੍ਰਿਸ਼ਟਾਂਤ ਪੜ੍ਹਾਇਆ ਸੀ ਇੱਕ, ਮਨ ਨੂੰ ਜਿੱਤਣਾ ਇੰਨਾ ਔਖਾ ਹੈ ਜਿਵੇਂ ਕੱਚੇ ਪਾਰੇ ਨੂੰ ਉਂਗਲ ਥੱਲੇ ਦੇਣਾ। ਮਨ ਜਿੱਤਣਾ ਇੰਨਾ ਔਖਾ ਹੈ ਜਿਵੇਂ ਖੁੱਲ੍ਹੇ ਬਾਂਦਰ ਨੂੰ ਰੱਸੀ ਪਾਉਣੀ, ਨਹੀਂ ਪੈ ਸਕਦੀ ਛੇਤੀ। ਬਾਂਦਰ ਦੇ ਮਗਰ ਭੱਜੇ ਫਿਰੋਗੇ, ਭੱਜੇ ਫਿਰੋਗੇ, ਭੱਜੇ ਫਿਰੋਗੇ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਦਰਖਤਾਂ 'ਤੇ ਛਾਲਾਂ ਮਾਰ ਕੇ ਨੱਠਦਾ ਤਾਂ ਫਿਰੇਗਾ, ਪਰ ਲੇਕਿਨ ਕਾਬੂ ਨਹੀਂ ਆਉਂਦਾ। ਅਤੇ ਜੇ ਬਾਂਦਰ ਨੂੰ ਰੱਸੀ ਪਾਉਣੀ ਹੈ, ਫਿਰ ਬਾਂਦਰ ਨੂੰ ਲਾਲਚ ਦੇਣਾ ਪਵੇਗਾ, ਚਾਹੇ ਬ੍ਰੈਡ ਪਾਓ, ਕੇਲੇ ਪਾਓ, ਕੋਈ ਫਲ ਫਰੂਟ ਪਾਓ, ਕੋਈ ਹੋਰ ਖਾਣ ਵਾਲੀ ਵਸਤੂ ਪਾਓ, ਤਾਂ ਕਿ ਉਹ ਤੁਹਾਡੀ ਪਕੜ ਦੇ ਹੇਠਾਂ ਆ ਸਕੇ। ਫਿਰ ਇਹੋ ਜਿਹੀ ਜਗ੍ਹਾ ਜਾਲ ਵਿਛਾ ਕੇ ਉੱਤੇ ਫਲ ਫਰੂਟ ਆਦਿ ਪਾਓ ਜਿੱਥੇ ਬਾਂਦਰ ਖਾਣ ਆਵੇ ਅਤੇ ਤੁਹਾਡੇ ਜਾਲ ਵਿੱਚ ਫਸ ਜਾਵੇ, ਪਕੜਿਆ ਜਾਵੇ। ਅਗਰ ਤੁਸੀਂ ਜਾਲ ਤੋਂ ਬਕਾਇਦਾ ਬਾਂਦਰ ਦੇ ਮਗਰ ਭੱਜ ਭੱਜ ਕੇ ਕਹੋਗੇ ਰੁਪਈ ਉਹਨੂੰ ਸੰਗਲੀ ਪਾ ਲੈਣੀ ਹੈ, ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕਦੇ ਵੀ ਨਹੀਂ ਪਵੇਗੀ, ਕਦੇ ਵੀ ਨਹੀਂ ਪਵੇਗੀ, ਬਾਂਦਰ ਨਹੀਂ ਕਾਬੂ ਆਏਗਾ।
ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਪੜਾਇਆ ਸੀ ਪਾਰਾ। ਕੱਚਾ ਪਾਰਾ ਤੁਸੀਂ ਆਪਣੀ ਉਂਗਲ ਥੱਲੇ ਦੱਬਣਾ ਚਾਹੋ ਨਾ, ਵੀ ਮੈਂ ਇਹਨੂੰ ਉਂਗਲ ਥੱਲੇ ਦੱਬਣਾ ਤੇ ਕਦੇ ਵੀ ਨਹੀਂ ਆਵੇਗਾ। ਭਾਵੇਂ ਜਿੰਨਾ ਮਰਜ਼ੀ ਉਹਨੂੰ ਤੁਸੀਂ ਬਰੀਕ ਤੋਂ ਬਰੀਕ ਚੀਜ਼ ਦੇ ਵਿੱਚ ਪਾ ਕੇ ਦੱਬੋਗੇ, ਉਹਨੇ ਕਿਸੇ ਨਾ ਕਿਸੇ ਪਾਸਿਓਂ ਦੀ ਨਿਕਲ ਕੇ ਤਾਂ ਆ ਹੀ ਜਾਣਾ ਹੈ। ਪਰ ਲੇਕਿਨ ਜੇ ਉਸ ਪਾਰੇ ਨੂੰ ਉਂਗਲ ਥੱਲੇ ਲਿਆਉਣਾ ਹੈ ਤਾਂ ਉਹਨੂੰ ਸੋਧਣਾ ਪਵੇਗਾ, ਉਹਨੂੰ ਮਾਰਨਾ ਪਵੇਗਾ। ਤੇ ਮਾਰ ਵੀ ਉਹਨੂੰ ਹਾਰੀ ਸਾਰੀ ਬੰਦਾ ਨਹੀਂ ਸਕਦਾ, ਸੋਧ ਵੀ ਉਹਨੂੰ ਹਾਰੀ ਸਾਰੀ ਬੰਦਾ ਨਹੀਂ ਸਕਦਾ, ਉਹਨੂੰ ਉਹਦਾ ਮਾਂਦਰੀ ਹੀ ਸੋਧ ਸਕਦਾ ਜਿਹੜਾ ਪਾਰੇ ਨੂੰ ਸੋਧ ਨਾ ਜਾਣਦਾ ਹੋਵੇ। ਜੜੀਆਂ ਬੂਟੀਆਂ ਰਲਾ ਕੇ ਉਹਦੇ ਵਿੱਚ ਰਗੜਦਾ ਹੈ, ਰਗੜ ਕੇ ਉਹਨੂੰ ਡੱਬੇ 'ਚ ਪਾ ਕੇ ਢੱਕਣ ਬੰਦ ਕਰਕੇ ਫਿਰ ਸੇਕ ਦਿੰਦਾ ਹੈ, ਸੇਕ ਦੇ ਕੇ ਫਿਰ ਉਹਨੂੰ ਪਕਾ ਕੇ ਫਿਰ ਰਗੜਦਾ ਹੈ, ਅਤੇ ਬੜੀ ਮਿਹਨਤ ਕਰਕੇ ਅਤੇ ਫਿਰ ਉਸ ਪਾਰੇ ਨੂੰ ਮਾਰ ਕੇ ਅਤੇ ਉਹ ਮਾਂਦਰੀ ਦਿੰਦਾ ਹੈ, ਅਤੇ ਫਿਰ ਉਹ ਕਿਤੇ ਕਾਬੂ ਆਉਂਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ, ਤੇਰਾ ਮਨ ਬਾਂਦਰ ਵਰਗਾ ਅਤੇ ਪਾਰੇ ਵਰਗਾ ਹੈ। ਜੇ ਤਾਂ ਤੂੰ ਇਸ ਬਾਂਦਰ ਨੂੰ ਰੱਸੀ ਪਾਉਣੀ ਹੈ, ਫਿਰ ਇਹਨੂੰ ਕੋਈ ਨਾ ਕੋਈ ਲਾਲਚ ਦੇ, ਇਹਨੂੰ ਕੋਈ ਨਾ ਕੋਈ ਆਦਤ ਪਾ, ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾ, ਇਹਨੂੰ ਇਸ਼ਨਾਨ ਕਰਨ ਦੀ ਆਦਤ ਪਾ, ਇਹਨੂੰ ਬਾਣੀ ਪੜ੍ਹਨ ਦੀ ਆਦਤ ਪਾ, ਇਹਨੂੰ ਸੰਗਤ ਵਿੱਚ ਲਿਆਉਣ ਦੀ ਆਦਤ ਪਾ ਇਹਨੂੰ। ਹੌਲੀ ਹੌਲੀ ਇੱਕ ਦਿਨ ਟਪੂਸਣੀ ਮਾਰੇਗਾ, ਦੋ ਦਿਨ ਮਾਰੇਗਾ, ਹਫ਼ਤਾ ਮਾਰੇਗਾ, ਮਹੀਨਾ ਮਾਰੇਗਾ, 6 ਮਹੀਨੇ ਸਾਲ ਟਪੂਸਣੀਆਂ ਮਾਰ ਲੇਗਾ, ਆਖਿਰਕਾਰ ਇੱਕ ਦਿਨ ਇੱਕ ਨਾ ਇੱਕ ਦਿਨ ਤੇਰੇ ਜਾਲ ਵਿੱਚ ਫਸ ਜਾਏਗਾ, ਤੇਰੀ ਰੱਸੀ ਇਹਦੇ ਗਲ ਪੈ ਜਾਏਗੀ। ਇਸ ਕਰਕੇ ਗੁਰਦੇਵ ਕਹਿੰਦੇ, ਗੁਰੂ ਕਿਰਪਾ ਕਰੇਗਾ, ਰੱਸੀ ਤੇ ਗੁਰੂ ਨੇ ਪਾਉਣੀ ਹੈ, ਤੂੰ ਤੇ ਉੱਦਮ ਕਰਨਾ, ਤੂੰ ਤੇ ਬਾਂਦਰ ਨੂੰ ਕੇਵਲ ਜਾਲ ਤੇ ਲਿਆਉਣਾ ਹੈ, ਤੇ ਗੁਰੂ ਨੇ ਕੀ ਕਰਨਾ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ, ਗੁਰੂ ਨੇ ਤੇ ਕਿਰਪਾ ਕਰਨੀ ਹੈ, ਮਨ ਵਸ ਵਿੱਚ ਆ ਜਾਣਾ। ਕਿਰਪਾ ਹਾਲੇ ਤਾਂ ਨਹੀਂ ਹੋ ਰਹੀ ਵੀ ਤੂੰ ਇਹਨੂੰ ਖੁੱਲਾ ਛੱਡਿਆ ਹੋਇਆ ਹੈ। ਇਸੇ ਤਰ੍ਹਾਂ ਗੁਰੂ ਕਿਹਾ, ਸਿੱਖਾ ਜੇ ਪਾਰੇ ਨੂੰ ਉਂਗਲ ਥੱਲੇ ਲਿਆਉਣਾ ਹੈ, ਜੇ ਮਨ ਨੂੰ ਤੂੰ ਆਪਣੀ ਹੈਂਡ ਦੇ ਥੱਲੇ ਲਿਆਉਣਾ, ਆਪਣੀ ਉਂਗਲ ਥੱਲੇ ਲਿਆਉਣਾ, ਤੇ ਯਤਨ ਕਰ ਇਹਨੂੰ ਸੰਗਤ ਰੂਪੀ ਮਾਂਦਰੀ 'ਚ ਲੈ ਕੇ ਆ, ਇਹਨੂੰ ਗੁਰੂ ਦੇ ਚਰਨਾਂ 'ਚ ਲੈ ਕੇ ਆ, ਇਸ ਪਾਰੇ ਰੂਪੀ ਮਨ ਨੂੰ। ਗੁਰੂ ਇਹਦੇ ਵਿੱਚ ਸੇਵਾ ਦੀ, ਗੁਰੂ ਇਹਦੇ ਵਿੱਚ ਸੰਗਤ ਦੀ, ਗੁਰੂ ਇਹਦੇ ਵਿੱਚ ਭਾਵਨਾ ਸ਼ਰਧਾ ਪਿਆਰ ਦੀ ਬੂਟੀ ਪਾਏਗਾ, ਇਹ ਰਗੜਿਆ ਜਾਏਗਾ, ਰਗੜਿਆ ਜਾਏਗਾ, ਇਹਨੂੰ ਸੰਗਤ ਦੀ ਡੱਬੀ ਵਿੱਚ ਪਾ ਕੇ ਇਹਨੂੰ ਸੇਕ ਲਵਾ ਗੁਰੂ ਦੀ ਤਾਬਿਆ ਬਿਠਾ ਕਰਕੇ। ਜਦੋਂ ਇਹ ਗੁਰੂ ਦੀ ਤਾਬਿਆ ਬਹਿ ਕੇ ਸੰਗਤ ਰੂਪੀ ਪੱਠੀ 'ਚ ਬਹਿ ਕੇ ਜਦੋਂ ਸੇਕਿਆ ਗਿਆ, ਤੇ ਯਾਦ ਰੱਖੀਏ, ਤੇਰਾ ਪਾਰਾ ਮਰ ਜਾਵੇਗਾ, ਇਹ ਪਾਰਾ ਸੋਧਿਆ ਜਾਵੇਗਾ, ਇਹ ਮਨ ਰੂਪੀ ਪਾਰਾ ਫਿਰ ਜਿਹਨੂੰ ਦੇਵੇਗਾ, ਹਾਥੀਆਂ ਵਰਗੀ ਤਾਕਤ ਆ ਜਾਂਦੀ ਬੰਦੇ ਦੇ ਅੰਦਰ, ਜਿਹੜਾ ਮਾਰਿਆ ਸੋਧਿਆ ਹੋਇਆ ਪਾਰਾ ਖਾ ਲਵੇ, ਇੰਨਾ ਤਾਕਤਵਰ ਹੈ। ਪਰ ਬਿਲਕੁਲ ਹੈ ਇਹਦੀ ਕੀਮਤ ਕੋਈ ਵੀ ਨਹੀਂ ਪਾਰੇ ਦੀ। ਤੁਸੀਂ ਪਾਰਾ ਲੈਣ ਜਾਓ ਬਾਜ਼ਾਰ ਤੋਂ, ਹੁਣ ਦਾ ਤਾਂ ਪਤਾ ਨਹੀਂ, ਪਹਿਲਾਂ ਕੋਈ ਟਕਿਆਂ ਦੇ ਹਿਸਾਬ ਨਾਲ ਹੀ ਮਿਲ ਜਾਂਦਾ ਹੁੰਦਾ ਵੀ ਇੰਨੇ ਟਕਿਆਂ ਦਾ ਪਾਰਾ, ਬਿਲਕੁਲ ਸਸਤਾ ਹੈ। ਪਰ ਜਦੋਂ ਸੋਧਿਆ ਗਿਆ, ਜਦੋਂ ਮਾਰਿਆ ਗਿਆ, ਜਦੋਂ ਇਹਨੂੰ ਬਣਾ ਦਿੱਤਾ ਗਿਆ, ਤੇ ਫਿਰ ਇਹ ਮੁੜ ਕੇ ਲੱਖਾਂ 'ਚੋਂ ਨਹੀਂ ਲੱਭਦਾ, ਸੋਧਿਆ ਪਾਰਾ ਨਹੀਂ ਫਿਰ ਛੇਤੀ ਮਿਲਦਾ। ਗੁਰਦੇਵ ਕਹਿੰਦੇ, ਤੂੰ ਇਹਨੂੰ ਸੰਗਤ 'ਚ ਲਿਆ, ਜਿਵੇਂ ਤੇਰੇ ਸਰੀਰ ਦੀ ਕੋਈ ਕੀਮਤ ਨਹੀਂ ਨਾ ਹੈਗੀ, ਕੌਡੀਆਂ ਦੇ ਭਾਵ ਨਹੀਂ, ਇੱਦਾਂ ਹੀ ਕੱਚੇ ਪਾਰੇ ਦੀ ਕੋਈ ਕੀਮਤ ਨਹੀਂ ਹੈਗੀ। ਪਰ ਜੇ ਕੱਚਾ ਪਾਰਾ ਸੋਧਿਆ ਜਾਵੇ, ਭਾਵ ਬਣਾਇਆ ਜਾਵੇ, ਮਾਰ ਦਿੱਤਾ ਜਾਵੇ ਉਹਨੂੰ, ਤੇ ਜਿਵੇਂ ਉਹ ਬੇਕੀਮਤ ਹੋ ਜਾਂਦਾ, ਇਸੇ ਤਰ੍ਹਾਂ ਤੇਰਾ ਜੀਵਨ ਇਹ ਸਰੀਰ ਵੀ ਬੇਕੀਮਤ ਹੋ ਜਾਂਦਾ ਹੈ। ਇਸ ਕਰਕੇ ਗੁਰਦੇਵ ਨੇ ਸਾਨੂੰ ਕਈ ਗੱਲਾਂ ਸਮਝਾਈਆਂ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਜਵਾਬ ਸੀ ਕਿ ਮੈਂ ਜੋਗੀ ਹਾਂ ਪਰ ਬਾਹਰਲਾ ਨਹੀਂ, ਬਾਹਰਲਾ ਲਿਬਾਸ ਨਹੀਂ ਮੈਂ ਪਹਿਨਿਆ, ਮੈਂ ਅੰਦਰ ਜੋਗੀ ਹਾਂ, ਅੰਦਰਲਾ ਲਿਬਾਸ ਪਹਿਨਿਆ ਹੋਇਆ। ਅੰਦਰਲੇ ਲਿਬਾਸ 'ਚ ਕਿਹੜਾ ਜੋਗੀ ਸੀ? ਗੁਰਦੇਵ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਮੁੰਦਾ ਮੁੰਦਰਾਂ ਪਹਿਨੀਆਂ ਨੇ ਮੈਂ ਵੀ, ਕਿਹੜੀਆਂ? ਸੰਤੋਖ ਸ਼ਰਮ। ਇੱਕ ਮੁੰਦਰਾ ਮੈਂ ਸੰਤੋਖ ਦੀ ਪਹਿਨੀ ਹੋਈ ਹੈ, ਇੱਕ ਮੁੰਦਰਾ ਮੈਂ ਸ਼ਰਮ ਦੀ ਪਹਿਨੀ ਹੋਈ ਹੈ। ਸੰਤੋਖ ਦੀ ਮੁੰਦਰਾ ਏਦਾਂ ਦੀ ਨਹੀਂ ਪਹਿਨੀ ਜਿਹੜੀ ਬਾਹਰੀ ਰੂਪ ਦੀ ਸੰਤੋਖ ਦੀ ਮੁੰਦਰਾ ਪਹਿਣਦੇ ਆਪਾਂ। ਕਈ ਬੰਦੇ
ਧਾਰਮਿਕ ਲਿਬਾਸ ਵਿੱਚ ਹੁੰਦੇ ਨੇ। ਬੰਦੇ ਮੈਂ ਤਾਂ ਕਿਹਾ ਵੀ ਉਹ ਬੰਦੇ ਹੀ ਬੰਦੇ ਹੁੰਦੇ ਨੇ, ਹੋਰ ਕੁਛ ਨਹੀਂ ਹੁੰਦਾ। ਜਿਹੜੇ ਸਾਧੂਆਂ ਦੀ ਗੱਲ ਆਏਗੀ, ਸੰਤੋਖੀਆਂ ਦੀ, ਉਹ ਗੱਲ ਹੋਰ ਹੈ। ਜਿਹੜੀ ਬੰਦਿਆਂ ਦੀ ਆਏਗੀ, ਉਹ ਬਾਤ ਹੋਰ ਹੈ। ਬੰਦੇ ਕਈ ਤਰ੍ਹਾਂ ਦੇ ਸੰਤੋਖੀ ਵੇਖੇ, ਕਈ ਲੀੜਾ ਕੱਪੜਾ ਜੁੱਤੀ ਆਦਿ ਟੁੱਟੀ ਫੁੱਟੀ ਪਾ ਕੇ ਰੱਖਣਗੇ, ਲੀੜਾ ਕੱਪੜਾ ਪਾਟਾ ਪਾ ਕੇ ਰੱਖਣਗੇ। ਤੇ ਜੇ ਉਹਨਾਂ ਨੂੰ ਕੋਈ ਸੁਭਾਵਕ ਪੁੱਛੇ ਨਾ ਵੀ ਤੁਸੀਂ ਇਸ ਤਰ੍ਹਾਂ ਦੇ ਬਸਤਰ ਆਦਿ ਜੁੱਤੀ ਆਦਿ ਕੱਪੜੇ ਆਦਿ ਕਿਉਂ ਪਹਿਨੇ ਹੋਏ ਨੇ, ਕਿਉਂ ਇਹ ਹਾਲਾਤ ਬਣਾਏ ਹੋਏ ਨੇ ਆਪਣੇ, ਤੇ ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਅਸੀਂ ਸੰਤੋਖੀ ਹੁੰਦੇ ਹਾਂ। ਅਸੀਂ ਕੀ ਕਰਨੇ ਨੇ, ਬਹੁਤੇ ਕੱਪੜੇ ਪਹਿਣ ਕੇ, ਸੋਹਣੇ ਕੱਪੜੇ ਪਹਿਣ ਕੇ, ਜੁੱਤੀ ਪਹਿਣ ਕੇ, ਵੋਹ ਕਰਕੇ, ਜੇ ਕਰਕੇ। ਪਰ ਲੇਕਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇ ਉਹਨੇ ਪਾਟੇ ਕੱਪੜੇ ਪਹਿਣ ਕੇ ਲੋਕਾਂ 'ਚ ਘੁੰਮ ਰਿਹਾ, ਫਿਰ ਰਿਹਾ, ਲੋਕਾਂ ਨੂੰ ਦੱਸ ਰਿਹਾ ਮੈਂ ਸੰਤੋਖੀ ਹਾਂ, ਤੇ ਸੰਤੋਖੀ ਨਹੀਂ ਹੈ ਉਹ ਪ੍ਰਭਤਾ ਦਾ ਭੁੱਖਾ ਹੈ। ਲੋਕੀ ਮੈਨੂੰ ਸੰਤੋਖੀ ਕਹਿਣ। ਇੱਕ ਵਾਰੀ ਇੱਕ ਮਨੁੱਖ ਮਿਲਣ ਵਾਸਤੇ ਸਾਨੂੰ ਆਇਆ, ਹੈ ਉਹਦਾ ਬਾਣਾ ਧਾਰਮਿਕ, ਲਿਬਾਸ ਉਹਦਾ ਧਾਰਮਿਕ ਸੀ, ਤੇ ਮੈਂ ਜਿਸ ਵੇਲੇ ਇਹਨੂੰ ਪੰਕਤੀ ਨੂੰ ਪੜ੍ਹ ਰਿਹਾ ਸੀ ਨਾ, ਤੇ ਮੇਰੇ ਮਨ 'ਚੋਂ ਮਨੁੱਖ ਵਾਰ ਵਾਰ ਆ ਰਿਹਾ ਸੀ। ਉਹਨੇ ਨੰਗੇ ਪੈਰ, ਸਰਦੀ ਦਾ ਮੌਸਮ ਸੀ, ਤੇ ਲੋਈ ਜੀ ਮੋਢੇ 'ਤੇ ਰੱਖੀ, ਚੋਲਾ ਪਾਇਆ, ਢੱਠੀ ਜੀ ਦਸਤਾਰ ਬੱਧੀ, ਤੇ ਸੁਭਾਵਕ ਗੱਲਬਾਤ ਕਰਦਿਆਂ ਕਰਦਿਆਂ ਮੈਂ ਉਹਨੂੰ ਉਹਦਾ ਜਿਵੇਂ ਆਪਾਂ ਪੁੱਛਣ ਹੀ ਲੱਗ ਪੈਂਦੇ ਵੀ ਤੁਸੀਂ ਕੀ ਕਰਦੇ ਜੇ, ਜਾਂ ਤੁਸੀਂ ਇਹ ਹਾਲਾਤ ਕਿਉਂ ਬਣਾਏ ਹੋਏ ਨੇ ਆਪਣੇ। ਤੇ ਸੁਭਾਵਕ ਬੰਦਾ ਕਈ ਵਾਰ ਆਪਣਾ ਗੁਰ ਭਾਈ ਵੇਖ ਕੇ ਕਹਿ ਹੀ ਦਿੰਦਾ ਵੀ ਭਾਈ ਤੈਨੂੰ ਕੋਈ ਜੁੱਤੀ ਜੋੜਾ ਲੈ ਦਿੰਦੇ, ਚੋਲਾ ਸਵਾ ਦਿੰਦੇ ਹਾਂ। ਤੋ ਖੁਦਾ ਨਾ ਖਾਸਤਾ ਮੇਰੇ ਮੁੱਖ 'ਚੋਂ ਇੱਦਾਂ ਹੀ ਨਿਕਲ ਗਿਆ, ਮੈਂ ਕਿਹਾ ਆਓ ਮਹਾਂਪੁਰਸ਼ੋ ਤੁਹਾਨੂੰ ਉੱਥੋਂ ਦੁਕਾਨ ਤੋਂ ਜੋੜਾ ਲੈ ਦਈਏ, ਚੋਲਾ ਸਵਾ ਦਈਏ। ਅਤੇ ਉਹ ਬਣਾਸ ਵਾਰ ਕੇ ਕਹਿਣ ਲੱਗਾ ਕੀ ਕਰਨੇ ਨੇ ਚੋਲੇ ਪਾ ਕੇ, ਕੀ ਕਰਨੀਆਂ ਨੇ ਜੁੱਤੀਆਂ। ਅਤੇ ਮੇਰੇ ਮਨ 'ਚ ਬੜੀ ਖਿੱਚ ਵੱਜੀ, ਮੈਂ ਕਿਹਾ ਵੀ ਵਾਹ ਇਹ ਰੱਬ ਦੇ ਪਿਆਰੇ, ਵੇਖ ਲਾ ਵੀ ਨਾ ਜੁੱਤੀ ਨਾਲ ਮੋਹ ਹੈ, ਨਾ ਜੋੜਿਆਂ ਨਾਲ, ਚੋਲਿਆਂ ਨਾਲ ਮੋਹ ਹੈ। ਤੇ ਮੈਂ ਸੁਭਾਵਕ ਫਿਰ ਉਹਨੂੰ ਸਹਿ ਨਾ ਗੱਲ ਚੱਲਦਿਆਂ ਚੱਲਦਿਆਂ, ਉਹਨੇ ਮਿਲਣਾ ਸੀ ਲੰਬੇ ਸਮੇਂ ਵਾਸਤੇ, 2-3 ਘੰਟੇ ਦੀ ਸਾਡੀ ਮੁਲਾਕਾਤ ਸੀ, ਤੇ ਗੱਲ ਕਰਦਿਆਂ ਕਰਦਿਆਂ ਗੱਲ ਇੱਥੇ ਪਹੁੰਚੀ ਵੀ ਤੁਸੀਂ ਕਰਦੇ ਕੀ ਜੇ। ਤੇ ਮੈਨੂੰ ਕਹਿਣ ਲੱਗਾ ਜੀ ਮੈਂ ਕੈਨੇਡਾ 'ਚ ਰਹਿੰਦਾ। ਤੇ ਫਿਰ ਬਾਤ ਇਹ ਯਾਦ ਆ ਗਈ ਗੁਰੂ ਨਾਨਕ ਸਾਹਿਬ ਦੀ, ਕਹਿੰਦਾ ਮੈਂ ਕੈਨੇਡਾ ਦਾ ਸਿਟੀ ਜਾਂਦਾ, ਪਰਿਵਾਰ ਸਾਰਾ ਮੈਂ ਉੱਥੇ ਲੈ ਗਿਆ, ਸਾਰੇ ਸੈੱਟ ਕਰ ਦਿੱਤੇ ਨੇ। ਅਤੇ ਫਿਰ ਬਾਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਾਲੀ ਮੇਰੇ ਦਿਲ 'ਚ ਆਈ, ਮੈਂ ਕਿਹਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਤੇ ਝੂਠ ਥੋੜ੍ਹੀ ਕਿਹਾ, ਗੁਰਦੇਵ ਨੇ ਕਿਤੇ ਕੋਈ ਛਲ ਥੋੜ੍ਹੀ ਕੀਤਾ ਸਾਡੇ ਨਾਲ, ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕੋਈ ਸਾਡੇ ਅੱਖੀਂ ਘੱਟਾ ਪਾਇਆ ਹੈ। ਗੁਰਦੇਵ ਨੇ ਸਾਨੂੰ ਸੱਚ ਹੀ ਕਿਹਾ ਸੀ ਵੀ ਮੁੰਡਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਵਿਭੂਤ, ਓਏ ਵਿਖਾਵੇ ਦੇ ਵੀ ਸੰਤੋਖੀ ਹੁੰਦੇ ਨੇ। ਆਪ ਕੈਨੇਡਾ ਦਾ ਸਿਟੀ ਜਾਣਾ, ਨਿਆਣੇ ਸਾਰੇ ਕੈਨੇਡਾ 'ਚ ਸੈੱਟ ਕਰ ਗਿਆ ਹੈ, ਇੱਥੇ ਜ਼ਮੀਨ ਜਾਇਦਾਦ ਚੰਗੀ ਬਣਾ ਗਿਆ ਹੈ, ਸੰਤੋਖੀ ਇੰਨਾ ਕੀ ਹੈ, ਵਿਖਾਵੇ ਦਾ ਹੀ ਹੈ ਵੀ ਮੇਰਾ ਮਾਣ ਸਨਮਾਨ ਹੋਵੇ, ਹੋਰ ਇਹਦੇ ਅੰਦਰ ਕੋਈ ਸੰਤੋਖ ਨਹੀਂ ਹੈਗਾ। ਹੋਰ ਨਹੀਂ ਤਾਂ ਗੁਰੂ ਨਾਨਕ ਦਾ ਕਿਹੜਾ ਦਿਲ ਨਹੀਂ ਕਰਦਾ ਬਾਬੇ ਸ਼੍ਰੀ ਚੰਦ ਨੂੰ ਸੈੱਟ ਕਰ ਦਿੰਦੇ, ਗੁਰੂ ਨਾਨਕ ਸਾਹਿਬ ਦਾ ਦਿਲ ਨਹੀਂ ਕਰਦਾ ਹੋਵੇਗਾ ਵੀ ਬਾਬੇ ਲਖਮੀ ਦਾਸ ਨੂੰ ਪਟਵਾਰੀ ਬਣਾ ਦਿੰਦੇ। ਤੇ ਮੈਂ ਕਈ ਵਾਰ ਇਹ ਬੇਨਤੀ ਕੀਤੀ, ਅਸੀਂ ਆਪਣੇ ਧੀਆਂ ਪੁੱਤਰ ਨਿਆਣੇ ਸੈੱਟ ਕਰਕੇ ਉਹਨਾਂ ਦਾ ਸਾਰਾ ਕੁਝ ਦਾਰੋ ਮਦਾਰ ਖੜਾ ਕਰਕੇ, ਤੇ ਆਪਣੇ ਆਪ ਨੂੰ ਪਰਉਪਕਾਰੀ ਕਹਿਣ ਲੱਗ ਪੈਂਦੇ ਵੀ ਅਸੀਂ ਪਰਉਪਕਾਰੀ ਹਾਂ ਜੀ। ਕੋਈ ਸੁਭਾਵਕ ਗੱਲ ਕਰੇ ਨਾ ਵੀ ਆਹ ਗੱਲ ਕਿਵੇਂ, ਉਹ ਗਿਆਨੀ ਜੀ ਕੀ ਹੈ ਫਿਰ ਪਰਉਪਕਾਰੀ ਹੈ, ਬੱਚੇ ਕਰਤੇ ਸੈੱਟ, ਬਸ ਮੁੰਡਾ ਉੱਥੇ ਵਿਆਹਤਾ, ਕੁੜੀ ਉੱਥੇ ਵਿਆਹਤੀ, ਮੁੰਡਾ ਉੱਥੇ ਭੇਜਤਾ, ਕੁੜੀ ਉੱਥੇ ਭੇਜਤੀ, ਵਿਖਾਵੇ ਦੀ ਪਰਉਪਕਾਰੀ। ਇਹ ਤਾਂ ਡਿਊਟੀ ਹੈ ਸਾਡੀ, ਜੇ ਜੰਮੇ ਨੇ ਤਾਂ ਸੈੱਟ ਵੀ ਆਪਾਂ ਹੀ ਕਰਨੇ, ਗਵਾਂਢੀਆਂ ਥੋੜ੍ਹੀ ਕਰਕੇ ਦੇਣੇ ਨੇ। ਲੇਕਿਨ ਪਰਉਪਕਾਰ ਉਹ ਹੁੰਦਾ ਹੈ ਜਿਹੜਾ ਪਰਾਏ 'ਤੇ ਕੀਤਾ ਜਾਵੇ,
ਜਿਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕੋਈ ਉਹਦੇ ਨਾਲ ਕੋਈ ਸਾਡੀ ਆਟੇ ਕੋਟੇ ਦੀ ਸਾਂਝ ਨਹੀਂ ਹੈਗੀ, ਉਹਦੇ 'ਤੇ ਪਰਬ ਕੀਤਾ, ਉਹਨੂੰ ਕਹਿੰਦੇ ਨੇ ਪਰ ਉਪਕਾਰ। ਆਪਣੇ ਘਰ ਦੀਆਂ ਦੀਵਾਰਾਂ ਉੱਚੀਆਂ ਕਰਨ ਨੂੰ ਪਰਉਪਕਾਰ ਨਹੀਂ ਕਿਹਾ ਜਾਂਦਾ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਇੱਦਾਂ ਦੇ ਵੀ ਸੰਤੋਖੀ ਸੰਸਾਰ ਦੇ ਵਿੱਚ ਨੇ, ਸਭ ਕੁਝ ਸੈੱਟ ਕਰ ਲਿਆ, ਕੈਨੇਡਾ ਦੇ ਵਿੱਚ ਪੱਕਾ ਹੋ ਗਿਆ, ਬਿਜ਼ਨਸ ਵੱਡਾ ਕਰ ਲਿਆ, ਇੱਥੇ ਵੀ ਜ਼ਮੀਨ ਮਨਾਲੀ ਸਭ, ਪਰ ਹੁਣ ਨੰਗੇ ਪੈਰ ਲੋਕਾਂ ਨੂੰ ਇਹ ਵਿਖਾਲਦਾ ਫਿਰਦਾ ਵੀ ਲੋਕੀ ਮੇਰੀ ਉਸਤਤ ਕਰਨ, ਵਡਿਆਈ ਕਰਨ। ਨੰਗੇ ਪੈਰ ਵਿਖਾਲਣ ਦਾ ਹੋਰ ਕੋਈ ਮਾਜਰਾ ਨਹੀਂ ਹੈਗਾ। ਗੁਰਦੇਵ ਨੇ ਇਸ ਸੰਤੋਖ ਦੀ ਭੰਡਣੀ ਕੀਤੀ ਹੈ ਵੀ ਇਹ ਸੰਤੋਖ ਨਹੀਂ ਠੀਕ ਹੈਗਾ। ਸੰਤੋਖੀ ਹੋਣਾ ਤੇ ਫਿਰ ਦੋਵੇਂ ਪੱਖਾਂ ਤੋਂ, ਅੰਦਰੋਂ ਵੀ ਹੋ ਤੇ ਬਾਹਰੋਂ ਵੀ ਹੋ, ਸਭ ਕੁਝ ਹੀ ਤਿਆਗ, ਸਭ ਕੁਝ ਹੀ ਛੱਡ। ਇਸੇ ਤਰ੍ਹਾਂ ਇਹੋ ਜਿਹੇ ਬਹੁਤ ਸਾਰੇ ਪ੍ਰਚਾਰਕ ਨੇ, ਸੰਤ ਨੇ, ਜਿਹੜੇ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਾਬਿਆ ਬਹਿ ਕੇ ਕੀਰਤਨ ਕਰਕੇ ਤੇ ਸੰਗਤ ਨੂੰ ਲੁੱਟਦੇ ਰਹੇ ਨੇ, ਬੜੇ ਬੜੇ ਡੇਰੇ ਬਣਾ ਲਏ ਨੇ, ਕਈ ਕਈ 100 ਏਕੜ ਜ਼ਮੀਨ ਬਣਾ ਲਈ ਹੈ, ਬੜੀਆਂ ਬੜੀਆਂ ਗੱਡੀਆਂ, ਬੜੀਆਂ ਬੜੀਆਂ ਬੱਸਾਂ, ਬੜੇ ਬੜੇ ਬਿਜ਼ਨਸ, ਅਮੈਰੀਕਾ, ਕੈਨੇਡਾ, ਇੰਗਲੈਂਡ ਵਰਗੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਾਣਾ ਆਉਣਾ, ਡਾਲਰ, ਪਾਉਂਡ, ਯੂਰੋ ਇਕੱਠੇ ਕਰਕੇ ਲਿਆਉਣੇ, ਆਪਣੇ ਧੰਦੇ ਵੱਡੇ ਕਰਨੇ, ਸਭ ਕੁਝ ਐਸਾ ਕਰਦੇ ਨੇ। ਅਤੇ ਲੰਬਾ ਲੰਬਾ ਸਮਾਂ 20-25 ਸਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਾਬਿਆ ਬਹਿ ਕੇ ਸੰਗਤ ਨੂੰ ਲੁੱਟਿਆ ਕੁ ਸੁੱਟਿਆ ਹੈ, ਅਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੰਦਿਆ ਕਰਕੇ, ਸਰੋਵਰਾਂ ਦੀ ਨਿੰਦਿਆ ਕਰਕੇ, ਗੁਰੂ ਸਥਾਨਾਂ ਦੀ ਨਿੰਦਿਆ ਕਰਕੇ, ਸੰਤਾਂ ਭਗਤਾਂ ਦੀ ਨਿੰਦਿਆ ਕਰਕੇ, ਅਤੇ ਆਪਣੇ ਆਪ ਨੂੰ ਸੰਤੋਖੀ ਦੱਸ ਰਹੇ ਨੇ ਵੀ ਅਸੀਂ ਬੜੇ ਸੰਤੋਖੀ ਹਾਂ, ਅਸੀਂ ਬੜੇ ਨੇਕ ਹਾਂ, ਅਸੀਂ ਬੜੇ ਗਿਆਨੀ ਹਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐਸਾ ਸੰਤੋਖ ਨਹੀਂ ਮੈਂ ਧਾਰਨ ਕਰਦਾ। ਸੰਤੋਖ ਸਭ ਕੁਝ ਹੀ ਧਾਰਨ ਕੀਤਾ, ਜੋ ਜੋਗੀਆਂ ਵਾਲੇ ਲੱਛਣ ਨੇ ਉਹ ਧਾਰਨ ਕੀਤੇ ਹੋਏ ਨੇ ਮੈਂ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਾਹਰਲੇ ਸਰੀਰ 'ਤੇ ਨਹੀਂ, ਮੈਂ ਅੰਦਰਲੇ ਸਰੀਰ 'ਤੇ ਕੀਤੇ ਹੋਏ ਨੇ। ਗੁਰਦੇਵ ਨੇ ਕੀ ਲੱਛਣ ਦੱਸੇ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀ ਕਿਰਪਾ ਕੀਤੀ ਹੈ, ਆਓ ਆਪਾਂ ਸਰਵਣ ਕਰੀਏ। ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਰਲ ਮਿਲ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਗੁਰੂ ਸਾਹਿਬ ਜੀ, ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਬੈ ਭੂਤ। ਜੋਗੀਆਂ ਦੀ ਸਭ ਤੋਂ ਪਹਿਲੀ ਨਿਸ਼ਾਨੀ ਸੀ ਕੰਨ ਬਿੰਨਣੇ ਤੇ ਮੁੰਦਰਾ ਪਾਉਣੀਆਂ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੈਂ ਪਾਈ ਹੋਈ ਹੈ ਮੁੰਦਰਾ। ਤੇ ਸਿੱਧਾਂ ਨੇ ਸਵਾਲ ਕੀਤਾ ਤੁਸੀਂ ਇੱਕ ਮੁੰਦਰਾ ਦੀ ਬਾਤ ਕੀਤੀ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਨਹੀਂ, ਕੌਣ ਕਹਿੰਦਾ ਇੱਕ ਦੀ ਬਾਤ ਕੀਤੀ, ਮੈਂ ਦੋਵਾਂ ਦੀ ਬਾਤ ਕਰਦਾ ਹਾਂ। ਤੁਸੀਂ ਦੋਵੇਂ ਕੱਚ ਦੀਆਂ ਬਣਾ ਕੇ ਪਾਈਆਂ ਨੇ, ਪਰ ਮੈਂ ਦੋਵੇਂ ਸੰਤੋਖ ਤੇ ਸ਼ਰਮ ਦੀਆਂ ਬਣਾ ਕੇ ਪਾਈਆਂ ਨੇ। ਸੰਤੋਖ ਇੰਨਾ ਕੁ ਬਾਬੇ ਨਾਨਕ ਦਾ, ਆਪ ਜੀ ਨੇ ਜੇ ਗੁਰਦੇਵ ਦੇ ਸੰਤੋਖ ਦੀ ਗਾਥਾ ਸੰਧਿਆ ਦੇ ਸਮੇਂ ਸੁਣੀ ਹੈ ਤੇ ਆਪ ਜੀ ਜਾਣੂ ਹੀ ਜੇ। ਮਾਤਾ ਪਿਤਾ ਦਾ ਸਤਿਕਾਰ ਬੜਾ ਹੈ, ਪਰ ਮੋਹ ਕੋਈ ਨਹੀਂ ਉਹਨਾਂ ਨਾਲ, ਸਤਿਕਾਰ ਪੂਰਾ ਹੈ। ਪਿਤਾ ਜੀ ਨੇ ਸਾਰੀ ਜ਼ਿੰਦਗੀ, ਜਿੰਨਾ ਚਿਰ ਪਿਤਾ ਜੀ ਦਾ ਜੀਵਨ ਰਿਹਾ ਉਹਨਾਂ ਚਿਰ ਉਹ ਝਗੜਾ ਹੀ ਕਰਦੇ ਰਹੇ ਨੇ, ਬੁਰਾ ਭਲਾ ਗੁਰੂ ਨਾਨਕ ਸਾਹਿਬ ਨੂੰ ਬੋਲਦੇ ਰਹੇ ਨੇ, ਪਰ ਗੁਰਦੇਵ ਨੇ ਕਦੇ ਦੰਦਾਂ ਤੋਂ ਜ਼ਬਾਨ ਚੁੱਕ ਕੇ ਨਹੀਂ ਕਿਹਾ ਕਿ ਤੂੰ ਕੌਣ ਹੋਵੇ ਮੈਨੂੰ ਇਹ ਗੱਲ ਕਹਿਣ ਵਾਲਾ। ਗੁਰਦੇਵ ਦੇ ਚਪੇੜ ਮਾਰੀ ਬਾਬਾ ਕਾਲੂ ਜੀ ਨੇ, ਪਿਤਾ ਜੀ ਨੇ, ਗੁਰਦੇਵ ਨੇ ਨਹੀਂ ਕੋਈ ਜਵਾਬ ਦਿੱਤਾ। ਬੇਸ਼ੱਕ ਬੇਬੇ ਨਾਨਕੀ ਲੜੀ ਹੈ ਪਿਤਾ ਦੇ ਨਾਲ, ਉਹ ਗੱਲ ਵੱਖਰੀ ਹੈ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਹੀਂ ਅੱਖ ਚੱਕ ਕੇ ਆਪਣੇ ਪਿਓ ਨੂੰ ਵੇਖਿਆ ਵੀ ਤੂੰ ਕੌਣ ਹੋਏ ਮੇਰੇ ਥੱਪੜ ਮਾਰਨ ਵਾਲਾ। ਸਤਿਕਾਰ ਪੂਰਾ, ਪਰ ਮੋਹ ਨਹੀਂ, ਲਪਾਈ ਮਾਣਗੀ ਨਹੀਂ। ਸੱਸ ਤੇ ਸਹੁਰੇ ਨੇ ਬੜਾ ਨਰਾਦਰ ਕੀਤਾ, ਬੜੇ ਫਿੱਕੇ ਭਰੇ ਬੁਲੇ ਸ਼ਬਦ ਬੋਲੇ ਨੇ, ਪਰ ਨਰਾਦਰ ਨਹੀਂ ਕੀਤਾ, ਸਮਝਿਆ ਵੀ ਇਹ ਮੇਰੀ ਮਾਂ ਹੈ, ਵੀ ਮੇਰਾ ਪਿਓ ਹੈ। ਜੇ ਨਾਨਕੀ ਦੇ, ਜੇ ਸੁਲੱਖਣੀ ਦੇ ਮਾਂ ਪਿਓ ਨੇ ਤੇ ਮੇਰੇ ਵੀ ਮਾਂ ਪਿਓ ਨੇ। ਗੁਰਦੇਵ ਦੇ ਘਰੇ ਪਤਨੀ ਆਈ ਹੈ, ਵਿਆਹ ਕੇ ਲਿਆਂਦੀ ਹੈ,
सत्कार पत्नी का भी पूरा, कदे झिड़क नहीं मारी, कदे नहीं कहा भी मैं तो इदा ही रहना ही हूँ, जी करता इतें रह तो जी करता पिंड भाजा, नहीं, सत्कार है प्यार है। ये भी गुरदेव ने कहा भी जे सुलक्षणी नूं किसी तरह की कोई तंगी है तो वह दसे मैनू। आप जी ने सुनिया सी जदों बाबा मूल चंद जी ने अते चंदो राणी जी ने आण के बहुत सारे गले किते सुल्तानपुर बेबे नानकी दे घर आके, तो गुरु नानक साहब सच्चे पातशाह ने बात कही सी कि जे सुलक्षणी नूं किसी तरह की कोई तंगी पेशी है तां मैनू कवे, मैं वह तंगी पेशी दूर करांगा, वह कमी दूर करांगा। लेकिन जे कोई तंगी नहीं, कोई कमी नहीं, पेशी नहीं, तो गुरु नानक साहब सच्चे पातशाह जी ने साफ साफ कहा फिर मैं इन्हां वास्ते ही नहीं हाँ, मैं कला इन्हां वास्ते ही नहीं हाँ, मैनू होर भी बहुत सारे कार्ज ने, होर भी बहुत सारा जीवां दा फिक्र है। घर दे विच तंगी कोई नहीं है, सब कुछ मिल रहा है, पर झिड़का नहीं सुलक्षणी नूं, झिड़क नहीं मारी। वह भी सुलक्षणी नूं नहीं कही, वह भी अपनी भैण नूं कहा है नानकी जे ते सुलक्षणी नूं कोई तंगी है तो मैनू दसे, जे अगर तंगी नहीं है तो फिर रोज रोज एक गल ते कलेश करना यह शोभा नहीं दिंदा, चंगी बात नहीं है। क्योंकि पत्नी है, गृहस्थी जीवन गुरदेव का है, पर लेकिन लपाए मानगी नहीं, गुरदेव का मोह नहीं उस विच। घर दे विच संतान पैदा हुई, बाबा श्री चंद जी का अवतार होया, जन्म होया, तो गुरदेव नूं भी खबरां मिलियां ने कि पुत्र ने जन्म लिया है तुहाडे घर विच। शुक्र है उस अकाल पुरख परमात्मा का, निरकार का शुकराना है गुरदेव की रसना ते, पर लेकिन यह नहीं कि हुण सारा कुछ छड के ते जाके श्री चंद दे कोले बह जाइए। हुण यह नहीं कि सारी सृष्टि नूं तपदी छड के, सारी सृष्टि नूं उबलदी उबाले खांदी छड के, भटकदी छड के हुण श्री चंद नूं जाके मोढे ते चक लईए। ऐसी लपाई माणगी नहीं। बाबा लक्ष्मी दास जी का अवतार जन्म होया, गुरदेव नूं उन्हां नाल भी कोई लपाई माणगी नहीं। कोई उन्हां वास्ते बिजनेस नहीं बन खड़ा कीता, कोई उन्हां वास्ते बिल्डिंग नहीं खड़ी कीती, कोई उन्हां वास्ते किसी तरह का कोई भी ऐसा संसारी कार्ज गुरु नानक साहब सच्चे पातशाह ने परिवार वास्ते नहीं कीता। क्योंकि परिवार नाल सत्कार है, मोह नहीं हैगा। क्योंकि मोह तो औगण है, तो जे गुरु नानक साहब नूं मोह होवे तो फिर इहदा मतलब गुरु नानक साहब च औगण है। जिहड़ा मोह है ये तो एक औगण है, तो जे गुरु नानक साहब सच्चे पातशाह नूं मोह है श्री चंद दे नाल, लक्ष्मी दास नाल, सुलक्षणी नाल, माता पिता ते भैण दे नाल, फिर इहदा मतलब होवेगा गुरु नानक साहब जी दे विच औगण है नहीं, गुरदेव च औगण नहीं, गुरदेव च मोह नहीं। इसे करके गुरदेव ने सत संतोख की बात कही है ना, इसे करके गुरदेव ने कहा ना भी कच की वाली बना के ते कन्न च पा लैनी बड़ी सौखी है, पर संतोख की वाली पाउणी बड़ी औखी है। हुण बाहरला कन्न है ये ते भाई आउंदे ने पिंडां च उह वी विन्न दिंदे ने, ते सुभावक भी सियाणियां जिहड़ियां बीबियां ने माइयां ने ये भी हुण विन्न लैंदियां ने, क्योंकि उहनां नूं तजर्बा है भी इत्थों जो करके कन्न नरम हुंदा है, इन्नी क उम्र च विन्निया होवे ते ज़्यादा दुख नहीं दिंदा, वडेरी उम्र च विन्नीए ते खराब भी हो जाता कई बार, पर लेकिन बाहरला कन्न ते उहदा उहनूं विन्नण वास्ते ते कारीगर भी ने, माइयां बीबियां भी ने, भैणां बच्चियां भी ने, पर लेकिन अंदरला कन्न विन्नण वास्ते कोई भाई नहीं हैगा, कोई माई नहीं हैगी, कोई बीबी बच्ची नहीं हैगी, अंदरला कन्न नहीं कोई विन्न सकदी। बारले नक विच कोका पाउणा है, नथ पाउणी है, तां विन्नण लई कई साधन ने, पर जिहड़ी अंदर अपना नक विन्न के नथ पाउणी है ना, जिथे शर्म वाली नथ पैणी है, उहनूं विन्नण वाला होर कोई साधन ही नहीं हैगा। जिहड़ी मझ, गां, झोटा, बल्द आदि ज़्यादा खराब करदा होवे ना, खौरू पाउंदा होवे, ज़्यादा खुरली ते चढ़दा होवे, ज़्यादा मारन पैंदा होवे, ज़्यादा वो भाव चंचल होवे, ते उहनूं आपां नथ पाउंदे आ। नथ उहनूं इस करके पाउंदे आ भी जदों इहदा नक दुखेगा,
ਇਹ ਮਾਰਨ ਤੋਂ ਗਰੇਜ਼ ਕਰੇਗਾ। ਜਦੋਂ ਇਹਦਾ ਨੱਕ ਦੁਖੇਗਾ ਇਹ ਖੁਰਲੀ ਤੇ ਚੜ੍ਹਨ ਤੋਂ ਗਰੇਜ਼ ਕਰੇਗਾ। ਜਦੋਂ ਇਹਦਾ ਨੱਕ ਦੁਖੇਗਾ ਇਹ ਸਾਡੇ ਹੱਥੋਂ ਰੱਸੀ ਛਡਾ ਕੇ ਭੱਜਣ 'ਚ ਗਰੇਜ਼ ਕਰੇਗਾ। ਤੇ ਜਿਹੜਿਆਂ ਨੱਕ ਜਾਨਵਰਾਂ ਨੂੰ ਪਸ਼ੂਆਂ ਨੂੰ ਨੱਥ ਨਹੀਂ ਹੁੰਦੀ ਉਹ ਕਈ ਰਾਂ ਮੱਲੋ ਮੱਲੀ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਨੇ। ਕਈ ਐਸੇ ਬੰਦੇ ਨੇ ਜਿਨ੍ਹਾਂ ਨੇ ਪਸਲੀਆਂ ਤੜਾਈਆਂ ਨੇ, ਬਹੁਤ ਸਾਰੇ ਐਸੇ ਬੰਦੇ ਨੇ ਜਿਨ੍ਹਾਂ ਨੇ ਗਾਵਾਂ ਮੱਝਾਂ ਬੰਨਣ ਦੇ ਚੱਕਰ 'ਚ ਆਪਣੀਆਂ ਲੱਤਾਂ ਬਾਹਾਂ ਤੜਾ ਲਈਆਂ ਨੇ। ਅਤੇ ਜੇ ਪੁੱਛੀਏ ਭਾਊ ਕੀ ਹੋਇਆ, ਕੀ ਭਰਾਵਾ ਦੱਸੀਏ ਤੈਨੂੰ, ਗਾਂ ਖੋਲੀ ਸੀ ਪਾਣੀ ਡਾਉਣ ਵਾਸਤੇ, ਅਤੇ ਜਦ ਮੈਂ ਖੋਲ੍ਹ ਕੇ ਕਿਲੇ ਤੋਂ ਅਤੇ ਪਾਣੀ 'ਤੇ ਕੀਤੀ ਅਤੇ ਗਾਂ ਡਰ ਗਈ ਮੈਨੂੰ ਖਿੱਚ ਕੇ ਲੈ ਗਈ, ਖਿੱਚ ਕੇ ਲੈ ਗਈ, ਧੂ ਤਾਂ ਉਹਨੇ ਮੈਨੂੰ ਧੂ ਕੇ ਅਤੇ ਉਹਨੇ ਮੈਨੂੰ ਸੁੱਟ ਦਿੱਤਾ ਅਤੇ ਮੇਰੇ ਸੱਟ ਲੱਗ ਗਈ। ਗਾਂ ਨੇ ਤਾਂ ਖਿੱਚਿਆ, ਗਾਂ ਉਹਦੇ ਵੱਸ ਵਿੱਚ ਨਹੀਂ ਸੀ, ਇਸ ਕਰਕੇ ਉਹਨੇ ਖਿੱਚਿਆ ਆਪਣਾ ਜ਼ੋਰ ਪਾਇਆ। ਅਗਰ ਗਾਂ ਵੱਸ ਵਿੱਚ ਹੁੰਦੀ, ਗਾਂ ਨੂੰ ਨੱਥ ਪਈ ਹੁੰਦੀ, ਗਾਂ ਦੀ ਕੀ ਜ਼ਰੂਰਤ ਸੀ ਖਿੱਚ ਕੇ ਲੈ ਜਾਂਦੀ। ਘੋੜੇ ਨੂੰ ਨੱਥ ਨਹੀਂ ਪੈਂਦੀ ਕਦੇ, ਪਰ ਘੋੜੇ ਨੂੰ ਖੱਬੀ ਪੈਂਦੀ ਹੈ। ਘੋੜੇ ਦੇ ਮੂੰਹ ਦੇ ਵਿੱਚ ਨਿਹੰਗ ਸਿੰਘ ਜਾਂ ਘੋੜੇ ਰੱਖਣ ਵਾਲੇ ਜਿਹੜੇ ਵੀਰ ਭਰਾ ਸ਼ੌਕੀਨ ਨੇ ਉਹਨਾਂ ਨੂੰ ਪਤਾ ਹੈ, ਘੋੜੇ ਦੇ ਮੂੰਹ ਦੇ ਵਿੱਚ ਇੱਕ ਲੋਹੇ ਦਾ ਉਹ ਢਾਂਚਾ ਜਿਹਾ ਪਾਉਂਦੇ ਨੇ, ਉਹਦੇ ਨਾਲ ਉਹਦੀ ਲਗਾਮ ਅਟੈਚ ਹੁੰਦੀ ਹੈ ਅਤੇ ਘੋੜੇ ਦੀ ਜਿੱਧਰ ਨੂੰ ਉਹ ਫਿਰ ਲਗਾਮ ਖਿੱਚਦੇ ਨੇ ਘੋੜਾ ਉੱਧਰ ਨੂੰ ਮੁੜਦਾ ਹੈ, ਕਿਉਂਕਿ ਉਹ ਜਿਹੜਾ ਅੰਦਰ ਮੂੰਹ ਦੇ ਵਿੱਚ ਲੋਹਾ ਪਾਇਆ ਘੋੜੇ ਨੂੰ ਦੁੱਖ ਦਿੰਦਾ ਹੈ, ਘੋੜੇ ਨੂੰ ਉੱਧਰ ਨੂੰ ਮੋੜ ਦਿੰਦਾ। ਪਰ ਲੇਕਿਨ ਘੋੜੇ ਦੇ ਮੂੰਹ ਵਿੱਚ ਉਹ ਲੋਹੇ ਦੀ ਖੱਬੀ ਨਾ ਪਈ ਹੋਵੇ ਅਤੇ ਫਿਰ ਘੋੜੇ ਦੇ ਗਲ ਪਿਆ ਹੋਵੇ ਰਸਾ ਅਤੇ ਘੋੜੇ ਨੂੰ ਕੋਈ ਖਿੱਚ ਕੇ ਵਿਖਾਲੇ, ਘੋੜੇ ਨੂੰ ਕੋਈ ਮੋੜ ਕੇ ਵਿਖਾਲੇ, ਫਿਰ ਘੋੜਾ ਆਪਣੀ ਮਰਜ਼ੀ ਦਾ ਮਾਲਕ ਹੈ, ਜਿੱਧਰ ਨੂੰ ਉਹਦਾ ਮੂੰਹ ਹੋਏਗਾ ਉੱਧਰ ਨੂੰ ਜਾਏਗਾ, ਖਿੱਚੇਗਾ ਤੁਹਾਨੂੰ ਲੈ ਜਾਏਗਾ ਧੂ ਕੇ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਬਾਹਰਲੇ ਕਈ ਚਿੰਨ੍ਹ ਨੇ, ਜਿਵੇਂ ਸਿੱਧਾਂ ਜੋਗੀਆਂ ਦੇ ਕਈ ਚਿੰਨ੍ਹ ਸਨ ਨਾ, ਜਿਵੇਂ ਮੁੰਦਰਾਂ ਪਾਉਣੀਆਂ, ਖਿੰਥਾ ਪਾਉਣੀ, ਝੋਲੀ ਪਾਉਣੀ, ਠੂਠਾ ਰੱਖਣਾ, ਤਿਲਕ ਲਾਉਣੇ, ਡੰਡਾ ਰੱਖਣਾ, ਇਹ ਕਈ ਚਿੰਨ੍ਹ ਸਨ। ਇੱਦਾਂ ਗੁਰਦੇਵ ਕਹਿੰਦੇ ਇਕੱਲੇ ਸਿੱਧਾਂ ਦੇ ਚਿੰਨ੍ਹਾਂ ਦੀ ਗੱਲ ਨਹੀਂ, ਮੈਂ ਸੰਸਾਰ ਦੇ ਚਿੰਨ੍ਹਾਂ ਦੀ ਵੀ ਗੱਲ ਕਹਿੰਦਾ ਵੀ ਬਹੁਤ ਸਾਰੇ ਐਸੇ ਚਿੰਨ੍ਹ ਨੇ ਬਾਹਰਲੇ ਜਿਹੜੇ ਬਾਰੀ ਬਾਰੀ ਰਹਿੰਦੇ ਨੇ। ਪਰ ਲੇਕਿਨ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਬਾਹਰਲੇ ਚਿੰਨ੍ਹਾਂ 'ਤੇ ਨਾ 'ਤੇ ਵਿਸ਼ਵਾਸ ਕਰਦਾ ਅਤੇ ਨਾ ਹੀ ਮੈਂ ਬਾਹਰਲੇ ਚਿੰਨ੍ਹ ਧਾਰਨ ਕਰਦਾ, ਕਿਉਂਕਿ ਬਾਹਰਲੇ ਚਿੰਨ੍ਹ ਅਤੇ ਬਾਹਰਲਾ ਸਰੀਰ ਨਾਲ ਸੰਬੰਧ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵਿਗੜੇ ਹੋਏ ਘੋੜੇ ਨੂੰ ਮੋੜਨ ਵਾਸਤੇ, ਖੁੱਲ੍ਹੇ ਹੋਏ ਬਾਂਦਰ ਨੂੰ ਕਾਬੂ ਕਰਨ ਵਾਸਤੇ, ਹੱਥ 'ਤੇ ਰੱਖੇ ਹੋਏ ਪਾਰੇ ਨੂੰ ਕਾਬੂ 'ਚ ਲਿਆਉਣ ਵਾਸਤੇ ਬਾਹਰਲੇ ਮੁੰਦਰਾਂ ਦੀ ਲੋੜ ਨਹੀਂ ਹੈ, ਇਹ ਅੰਦਰਲੀ ਮੁੰਦਰਾਂ ਦੀ ਲੋੜ ਹੈ। ਉਹ ਅੰਦਰ ਮੁੰਦਰਾਂ ਪੈਣੀ ਹੈ ਸੰਤੋਖ ਦੀ ਮੁੰਦਰਾਂ, ਬਾਹਰ 'ਤੇ ਕੱਚ ਦੀ ਹੋਈ ਪੈਣੀ ਹੈ, ਭਾਵੇਂ ਕੋਈ ਪਾਲੇ, ਸੋਨੇ ਦੀ ਪੈ ਜਾਏਗੀ, ਹੀਰਿਆਂ ਦੀ ਪੈ ਜਾਏਗੀ, ਉਹ ਵੀ ਕੱਚ ਹੀ ਹੁੰਦਾ ਹੈ, ਚਾਂਦੀ ਦੀ ਪੈ ਜਾਏਗੀ, ਲੋਹੇ ਦੀ ਪੈ ਜਾਏਗੀ, ਸਟੀਲ ਦੀ ਪੈ ਜਾਏਗੀ, ਤਾਂਬੇ ਦੀ ਪੈ ਜਾਏਗੀ, ਪਿੱਤਲ ਦੀ ਪੈ ਜਾਏਗੀ, ਪਰ ਬਾਹਰਲੇ ਕੰਨ ਨੂੰ ਸੰਤੋਖ ਦੀ ਵਾਲੀ, ਸੰਤੋਖ ਦਾ ਕਾਂਟਾ, ਸੰਤੋਖ ਦਾ ਕੋਕਾ, ਸੰਤੋਖ ਦਾ ਟੋਪਸ ਨਹੀਂ ਪੈਂਦਾ। ਕਿਉਂਕਿ ਜੇ ਬਾਹਰਲੇ ਕੰਨ ਨੂੰ ਆਪਾਂ ਵਾਲੀ ਪਾਈ ਹੈ ਤਾਂ ਉਹਨੂੰ ਉੱਤੇ ਉੱਤੇ ਪਰਚੀ ਲਿਖ ਕੇ ਲਾ ਦਈਏ ਵੀ ਸੰਤੋਖ ਦੀ ਵਾਲੀ ਹੈ, ਅਤੇ ਭਲਿਆ ਸੰਤੋਖ ਕਿੱਥੋਂ ਰਿਹਾ, ਉਹ ਤਾਂ ਸੋਨੇ ਦੀ ਹੈ, ਅਤੇ ਸੋਨਾ ਮੁੱਲ ਖਰੀਦਿਆ, ਮੁੱਲ ਤਾਂ ਖਰੀਦਿਆ ਤੇਰੇ ਮਨ 'ਚ ਲਾਲਸਾ ਬਣੀ ਹੈ ਵੀ ਮੈਂ ਕੰਨ 'ਚ ਵਾਲੀ ਪਾਵਾਂ। ਜੇ ਤੇਰੇ ਮਨ 'ਚ ਲਾਲਸਾ ਉਪਜੀ ਤਾਂ ਸੋਨਾ ਘਰ ਆਇਆ ਨਾ, ਜੇ ਤੇਰੇ ਮਨ 'ਚ ਲਾਲਸਾ ਉਪਜੀ ਤਾਂ ਹੀਰਾ ਤੇਰੇ ਗਲ 'ਚ ਆਇਆ ਨਾ, ਜੇ ਲਾਲਸਾ ਨਾ ਉਪਜਦੀ ਤਾਂ ਹੀਰਾ ਤੇ ਵਾਲੀ ਤੇਰੇ ਨਾ ਗਲ ਆਉਣੀ ਸੀ ਨਾ ਕੰਨ ਆਉਣਾ ਸੀ। ਪਰ ਲੇਕਿਨ ਗੁਰਦੇਵ ਕਹਿੰਦੇ ਜਿਹੜਾ ਅੰਦਰਲਾ ਕੰਨ ਹੈ ਉਹਦੇ ਵਿੱਚ ਸੋਨਾ ਚਾਂਦੀ ਹੀਰੇ ਮੋਤੀ ਦੀ ਵਾਲੀ ਨਹੀਂ ਪੈਂਦੀ, ਉਹ 'ਚ ਪੈਂਦੀ ਹੋਈ ਸੰਤੋਖ ਦੀ ਹੈ। ਦੋ ਕੰਨ ਸਾਡੇ ਬਾਹਰ ਨੇ, ਦੋ ਹੀ ਕੰਨ ਗੁਰਦੇਵ ਨੇ ਅੰਦਰ ਕਹੇ ਨੇ, ਇੱਕ ਕੰਨ ਨੂੰ ਤੇ ਪੈਣੀ ਹੈ ਸੰਤੋਖ ਦੀ ਵਾਲੀ। ਜ਼ਾਹਰ ਹੈ ਬਾਹਰਲੇ ਪਾਸੇ ਆਪਣੇ ਦੋ ਕੰਨ ਨੇ ਨਾ, ਗੁਰਦੇਵ ਜਿਉਂ ਪੰਕਤੀ ਪੜ੍ਹੀ ਦੀ ਉਵੇਂ ਲੰਮੀ ਬਾਤ ਕਰੀ ਜਾਂਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਬਾਹਰਲੇ ਸਾਡੇ ਦੋ ਕੰਨ ਨੇ, ਇੱਕ ਕੰਨ 'ਚ ਸੋਨੇ ਦੀ ਪਾਈ ਹੋਵੇ, ਇੱਕ 'ਚ ਚਾਂਦੀ ਦੀ ਪਾਈ ਹੋਵੇ, ਕਿੰਨੀ ਬੁਰੀ ਲੱਗੇਗੀ, ਵੇਖਣ ਵਾਲੇ ਨੇ ਕਹਿਣਾ ਨਹੀਂ ਭੈਣੇ ਨਹੀਂ ਕੀ ਗੱਲ, ਦੂਸਰੀ ਵਾਲੀ ਵਾਰੀ ਪੈਸੇ ਮੁੱਕ ਗਏ ਸੀ ਅਤੇ ਜਾਂ ਫਿਰ ਕਿਤੇ ਸੁੱਟ ਬੈਠੀ ਹੈ। ਇੱਕ ਕੰਨ ਵਿੱਚ ਚਾਂਦੀ ਦੀ ਪਾਈ ਫਿਰਦੀ ਹੈ, ਇੱਕ ਕੰਨ ਵਿੱਚ ਸੋਨੇ ਦੀ ਪਾਈ ਫਿਰਦੀ ਹੈ, ਭਾਵ ਰੰਗ ਬਿਰੰਗੀਆਂ, ਰੰਗ ਬਿਰੰਗੀਆਂ ਦੋ ਚੱਪਲਾਂ ਪਾਈਆਂ ਉਹਨਾਂ ਆਪਾਂ, ਅਤੇ ਉਹ ਆਪਣੇ ਆਪ ਨੂੰ ਵੀ ਬੁਰੀਆਂ ਲੱਗਦੀਆਂ ਅਤੇ ਜੋ ਦੂਜਾ ਵਹਿੰਦਾ ਉਹਨੂੰ ਬੁਰੀਆਂ ਲੱਗਦੀਆਂ, ਉਹ ਫਿਰ ਵੇਖ ਕੇ ਦੱਸ ਦਿੰਦਾ ਤਾਂ ਚੁੱਕੀਆਂ ਹੋਣੀਆਂ ਕਿਤਿਓਂ ਇਹਨੇ, ਤਾਂ ਹੀ ਇੱਕੋ ਅਤੇ ਇੱਕੋ ਪਾਈ ਫਿਰਦਾ ਹੈ। ਬਾਹਰਲਾ ਅਸੀਂ ਕੋਈ ਵੀ ਲਿਬਾਸ ਹੈ, ਕੋਈ ਵੀ ਰੰਗ ਹੈ, ਕੋਈ ਵੀ ਢੰਗ ਹੈ, ਜਦੋਂ ਅਲੱਗ ਅਲੱਗ ਵਰਤੋਂ ਦੇ ਵਿੱਚ ਲਿਆਵਾਂਗੇ
ते लाजमी उह सानू बुरा लगेगा। पर गुरु नानक साहब सच्चे पातशाह कहिंदे अंदरले कन्न इहो जिहे ने जिन्हां च पैणियां ही अलग अलग वस्तुआं ने। अंदरले कन्नां च इको इको चीज दोवां कन्नां च नहीं पैणी। वह कन्न फबने तां ने, वह कन्न सोहणे तां लगणे ने जदों एक कन्न दे विच संतोख दी वाली होवे ते दूसरे कन्न विच शर्म दी वाली होवे। शर्म दी वाली। इस करके गुरदेव ने कहा मुंडा मैं कन्न अपने मुंदे हुए ने, मैं कन्न अपने बिन्ने हुए ने। मुंडा दा अर्थ बिन्नना भी है ते मुंडा दा अर्थ मुंदरा भी है। गुरदेव कहिंदे मैं अपने कन्न बिन्ने हुए ने, मुंदे हुए ने, पर कादे नाल संतोख ते शर्म दे नाल बिन्ने हुए ने। इस करके गुरदेव कहिंदे मुंडा संतोख शर्म पत झोली। जिहड़ी पत इज्जत परमेश्वर ने बख्शिश कीती है, जिहड़ा उहने पत्तर बख्शिया मैनूं, ठूठा बख्शिया हथ च, मैं ओदी संतोख दा ठूठा पकड़िया होया है, मैं ओदी रहमत दा ठूठा पकड़िया, मैं ओदी बख्शिश दा, ओदी कृपा दा ठूठा पकड़िया होया है। इस करके गुरु नानक साहब सच्चे पातशाह कहिंदे ने असीं मन रूपी कन्नां विच संतोख धारण कीता है, शर्म धारण कीती है, ते गुरदेव कहिंदे साडे पास चिप्पी जां ठूठा शर्म दा भाव वैराग दा ठूठा है। वैरागी हो जाणा, शर्म आउणी। हुण तां इह बात कहण नूं रही नहीं, पर लेकिन तुसीं सियाणे बैठे जे ते अपनी बचपन दी जिंदगी वल झाती मार लैणी जिथों तक दी तुहानूं होश होवे। कितें जेठ ने घरे आउणा ना ते भरजाइयां घुंड कढ लिया करदियां सन, उस वेले उन्होंने मूँह ढक लेना अपना। हुण भावें प्यो तुरिया फिरदा होवे ते वाल खिलारे होंदे ने। गल तो उत्थे आ गई ना गुरदेव की, कहण की बात है भी कला बाहरला लिबास, कल असी बाहरले लिबास नूं वेखी जा रहे हैं, अंदरला लिबास नहीं आपां वेख रहे। कदे इन्नी संग शर्म हुंदी सी बाहर किते सत दे विच प्यो दादे ने बैठे होना ना, ते माँ ने धी नूं कह देना ना भी धीए जा वो दुकान तो पाइया पत्ती फड़ लिया, ते धी ने मोड़वा जवाब देना माँ बापू बाहर बैठा है, बापू बाहर बैठा। शर्म की बात है ना। तो हुण माँ कवे भी धीए तू नहीं जाना, कहती तू हुंदी कौन मैनूं रोकण वाली है, मैं कली धी की बात ही नहीं करता, पुत्रां दा भी यही हाल है, सगों ज़्यादा बुरा हाल है, पुत्रां दा सगों ज़्यादा बुरा हाल है। हालांकि धी तो भावें लख गेड़ मेड़ पा के मन ही लेंदी होगी पर पुत नहीं मन रहा अज की दुनिया के। इस करके गुरदेव कहिंदे उदों संघ शर्म दे कन्न बिन्ने होए सन, उदों संघ शर्म संतोख दियां कन्नां च मुंदरां सी, उह मुंदरां ला दित्तियां गईयां। बाहरले लिबास ते असीं बदलते पर अंदरला आपां ना बदलिया आपां ने। इस करके धन श्री गुरु नानक साहब सच्चे पातशाह कहिंदे साडे कोले वैराग रूपी पात्र है, भाव भांडा रख्या होया सी अपने कोले। इस करके सर्व व्यापक परमेशर नूं ध्याउणा उह साडे कोले झोली है। सारिआं दे विच रमे होए वाहिगुरू नूं ध्याउणा जिहड़ा है मुंदा संतोख सरम पत झोली। झोली गल दे विच मैं कल वी बेनती कीती सी जदों कोई गुरमुख प्यारा मंगण आउंदा उह साडे अगे झोली करदा है। ते जोगी मैं एक होर आप जी नूं बेनती करां कि आप जी ने ध्यान रखना जदों कोई जोगी आवे ना, चलो वह अपना निजम पूरा करते हैं अंदरों तो नहीं होंगे बाहरों, चलो निजम विखालते हैं अगले भी साडे ते कोई शक ना करे। जदों तुसी किसे जोगी नूं खैर दान पाओगे ना वो सीधी डायरैक्ट नहीं ढाडे भांडे चो खैर लवेगा। ये भी गल दा किते तजर्बा करना, जोगी होवे सी गुणा वाला ए ना होवे भी उदां ही कपड़े पा के बनया वे उहनूं ते तुसीं भावें जिद्दां मर्जी दे दो उहने ते फड़ ही लैणी, पर लेकिन जिन्हें जोगी दे बारे पढ़िया है कुछ ना कुछ भी जोगी की हुंदा है, जदों तुसीं उहनूं आटा दाल चौल खंड गुड़ कुछ भी पाउण वास्ते जाओगे ना भी ये तैनूं बाबा ही खैर देण लगे, वह अपना बर्तन तुहाडे अगे करेगा क्योंकि रीति है उन्हां दी, मर्यादा है उन्हां दी। पत झोली, पत भाव अपना भांडा, अपना ठूठा जिहड़ा उहदे हत्थ च होएगा ना, चाहे बाटा कौला कुछ भी होवे वह उहदे वह तुहाडे अगे कर, सीधी झोली नहीं उहने करनी तुहाडे अगे भी आ लो मेरे हत्थे आ तुसीं आटा दाल चौल पा दो, नहीं उहने पहलां अपना भांडा करना तुहाडे अगे, तुसीं उहदे भांडे च खैर पाउणी ते फिर उहने अपनी झोली दे विच खैर पाउणी उह तुहाडे लई, सीधी डायरैक्ट ढाडे भांडे चो नहीं पावेगा।
ਇਸ ਕਰਕੇ ਗੁਰਦੇਵ ਕਹਿੰਦੇ ਅਸੀਂ ਪਰਮੇਸ਼ਰ ਨੂੰ ਧਿਆਉਣ ਰੂਪ ਜਿਹੜਾ ਬਰਤਨ ਹੈ ਉਹ ਰੱਖਿਆ ਹੋਇਆ ਆਪਣੇ ਹੱਥ 'ਚ, ਅਤੇ ਜਿਹੜੀ ਉਹਨੇ ਸਾਨੂੰ ਪੱਤ ਰੂਪੀ ਝੋਲੀ ਬਖਸ਼ੀ ਹੈ ਨਾ, ਅਸੀਂ ਉਹ ਆਪਣੇ ਕੋਲ ਰੱਖੀ ਹੈ। ਜੇ ਸ਼ੁੱਭ ਗੁਣ ਮਿਲਦੇ ਨੇ ਤਾਂ ਅਸੀਂ ਝੋਲੀ 'ਚ ਪਾ ਹੀ ਲੈਂਦੇ ਹਾਂ। ਭਾਵੇਂ ਗੁਰੂ ਨਾਨਕ ਸਾਹਿਬ ਗੁਰਤਾ ਗੱਦੀ 'ਤੇ ਸੁਭਾਏ ਮਾਣ ਨੇ, ਨਿਰੰਕਾਰ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਨੇ, ਪਰ ਗੁਰਦੇਵ ਨੇ ਬੜੇ ਮਿੱਠੇ ਅਤੇ ਪਿਆਰੇ ਲਹਿਜੇ 'ਚ ਕਿਹਾ, ਜੇ ਸਾਨੂੰ ਸਾਡੀ ਪੱਤ ਦੇ ਰੂਪੀ ਠੂਠੇ 'ਚ ਕੋਈ ਗੁਣ ਦੇਵੇ ਤਾਂ ਅਸੀਂ ਗ੍ਰਹਿਣ ਕਰ ਹੀ ਲੈਂਦੇ ਹਾਂ। ਪਰ ਹੁਣ ਇੱਥੇ ਮਸਲਾ ਇਹ ਹੋ ਗਿਆ ਵੀ ਜਿਹੜੇ ਗਿਆਨੀ ਸਿੰਘ ਨੇ ਉਹ ਕਥਾ ਕਰ ਰਹੇ ਨੇ, ਅਤੇ ਜਿਹੜੇ ਅੱਗੇ ਸੰਗਤ ਸੁਣ ਰਹੀ ਹੁੰਦੀ ਹੈ ਉਹ ਕਹਿੰਦੀ ਗਿਆਨੀ ਕਥਾ ਤੋਂ ਬਾਅਦ ਸਾਡੇ ਕੋਲੋਂ ਅਕਲ ਲੈ ਕੇ ਜਾਵੇ ਤਾਂ ਚੰਗੀ ਗੱਲ ਹੈ। ਜਿਹੜੇ ਸੁਣ ਰਹੇ ਹੁੰਦੇ ਨੇ ਨਾ ਸਰੋਤੇ, ਉਹ ਕਹਿੰਦੇ ਨੇ ਗਿਆਨੀ ਅਕਲ ਲੈ ਕੇ ਜਾਵੇ ਸਾਡੇ ਕੋਲੋਂ ਤਾਂ ਚੰਗੀ ਗੱਲ ਹੈ, ਗਿਆਨੀ ਨੂੰ ਕਥਾ ਨਹੀਂ ਚੰਗੀ ਕਰਨੀ ਹੈ। ਅਜੇ ਨਹੀਂ, ਕਥਾ ਗਿਆਨੀ ਦੀ ਨਹੀਂ ਹੈ, ਕਥਾ ਗੁਰੂ ਗ੍ਰੰਥ ਸਾਹਿਬ ਦੀ ਹੈ। ਇਸ ਕਰਕੇ ਗੁਰਦੇਵ ਕਹਿੰਦੇ ਸਮਝਣ ਦਾ ਯਤਨ ਕਰ, ਮੁੰਦਾ ਸੰਤੋਖ ਸ਼ਰਮ ਪੱਤ ਝੋਲੀ। ਇਹ ਨੇ ਮੇਰੇ ਕੋਲ ਚਿੰਨ੍ਹ ਸੰਤੋਖ ਦਾ, ਸ਼ਰਮ ਦਾ, ਪਰਮੇਸ਼ੁਰ ਨੂੰ ਧਿਆਉਣ ਰੂਪੀ ਪੱਤ ਰੂਪੀ ਮੇਰੇ ਕੋਲ ਭਾਂਡਾ ਹੈ, ਅਤੇ ਮੇਰੇ ਕੋਲ ਝੋਲੀ ਹੈ ਉਹਦੀ ਬਖਸ਼ਿਸ਼ ਰੂਪੀ, ਉਹਦੀ ਸ਼ਰਧਾ ਰੂਪੀ, ਉਹਦੀ ਭਾਵਨਾ ਰੂਪੀ ਝੋਲੀ ਹੈ ਮੇਰੇ ਕੋਲ। ਅਤੇ ਜਿਹੜੀ ਸਵਾਹ ਮਲਣੀ, ਤੁਸੀਂ ਕਹਿੰਦੇ ਜੇ ਵੀ ਜੋਗੀ ਹਾਂ ਅਤੇ ਸਰੀਰ ਨੂੰ ਸਵਾਹ ਮਲੀਏ, ਗੁਰੂ ਨਾਨਕ ਸਾਹਿਬ ਕਹਿੰਦੇ ਸਵਾਹ ਮੈਂ ਵੀ ਮਲੀ, ਪਰ ਮੈਂ ਚੁੱਲ੍ਹੇ ਦੀ ਨਹੀਂ ਮਲੀ ਹੋਈ। ਧਿਆਨ ਕੀ? ਮੈਂ ਨਿਰੰਕਾਰ ਦੇ ਵਿੱਚ ਧਿਆਨ ਜੋੜਨਾ, ਨਿਰੰਕਾਰ ਵਿੱਚ ਆਪਣੀ ਸੁਰਤੀ ਜੋੜਨੀ। ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਤੁਸੀਂ ਕਥਾ ਸੁਣ ਰਹੇ, ਜੇ ਕਥਾ ਚੱਲ ਰਹੀ ਹੈ ਗੁਰੂ ਕੀ ਬਾਣੀ ਦੀ, ਕਥਾ ਚੱਲ ਰਹੀ ਹੈ ਸਿੱਧਾਂ ਨਾਲ ਵਿਚਾਰ ਚਰਚਾ ਦੀ, ਸਿੱਧਾ ਕਥਾ ਚੱਲ ਰਹੀ ਹੈ ਸਿੱਖਾਂ ਨੂੰ ਉਪਦੇਸ਼ ਬਖਸ਼ਣ ਦੀ ਵਾਲੀ, ਲੇਕਿਨ ਸਾਡਾ ਧਿਆਨ ਕਿਸੇ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਹੋਵੇ ਹੀ ਨਾ, ਸਾਡੀ ਸੁਰਤੀ ਬਿਰਤੀ ਸਾਡੀ ਗੁਰੂ ਸ਼ਬਦ ਵਿੱਚ ਟਿਕੇ ਹੀ ਨਾ, ਅਤੇ ਗੁਰਮੁਖੋ ਸਾਡੇ ਤਨ 'ਤੇ ਸਵਾਹ ਨਹੀਂ ਮਿਲੀ ਜਾਏਗੀ। ਸਾਡੇ ਤਨ 'ਤੇ ਹੁਣ ਚੁੱਲ੍ਹੇ ਦੀ ਸਵਾਹ ਹੈ, ਉਹ ਵੀ ਤਾਂ ਉਦੋਂ ਹੀ ਮਿਲੀ ਜਾਏਗੀ ਨਾ ਜਦੋਂ ਜਾ ਕੇ ਉੱਦਮ ਕਰਾਂਗੇ, ਹੱਥ ਕਾਲੇ ਕਰਾਂਗੇ, ਉੱਦਾਂ ਤਾਂ ਉਹ ਵੀ ਨਹੀਂ ਮਿਲੀ ਜਾਣੀ। ਇਸੇ ਤਰ੍ਹਾਂ ਜਿਹੜੀ ਧਿਆਨ ਦੀ ਸਵਾਹ ਮਿਲਣੀ, ਉਹ ਵੀ ਇੱਦਾਂ ਹੀ ਮਿਲੀ ਜਾਣੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕਹੋ। ਗੁਰੂ ਅਮਰਦਾਸ ਦਾ ਘਰ ਇਹ ਕਿਰਪਾ ਕਰਦਾ, ਕਹਿੰਦਾ ਤਨ ਮਨ ਧਨ ਸਭ ਸੌਂਪ ਗੁਰ ਕਹੋ। ਹੁਕਮ ਮੰਨਿਆ ਪਾਈਏ, ਹੁਕਮ ਮੰਨਣ ਰੂਪੀ ਸਵਾਹ ਮਲਣੀ ਆਪਾਂ ਨੇ, ਗੁਰੂ ਦਾ ਉਪਦੇਸ਼ ਮੰਨਣ ਰੂਪੀ ਸਵਾਹ ਮਲਣੀ ਆਪਾਂ ਨੇ। ਇਸ ਕਰਕੇ ਗੁਰਦੇਵ ਕਹਿੰਦੇ ਨੇ, ਧਿਆਨ ਕੀ ਕਰਹਿ ਬਿਭੂਤ, ਮੈਂ ਸਵਾਹ 'ਤੇ ਮਲੀ ਹੋਈ ਹੈ, ਪਰ ਲੇਕਿਨ ਉਹ ਸਵਾਹ ਜਿਹੜੀ ਹੈ ਉਹ ਧਿਆਨ ਦੀ ਹੈ। ਵਾਹਿਗੁਰੂ ਦੇ ਵਿੱਚ ਧਿਆਨ ਜੋੜਨਾ, ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰੂ ਕੇ ਸ਼ਬਦ ਨੂੰ ਧਿਆਈ ਜਾਣਾ, ਅਰਾਧੀ ਜਾਣਾ, ਪੜ੍ਹੀ ਜਾਣਾ, ਉਹਦਾ ਆਰਾਧਨ ਪੂਜਨ ਕਰੀ ਜਾਣਾ। ਇਹ ਗੁਰਦੇਵ ਕਹਿੰਦੇ ਆਪਣੇ ਤਨ 'ਤੇ ਸਵਾਹ ਮਲਨੀ ਕਰ, ਅਸਾਂ ਨੇ ਇਹੀ ਸਵਾਹ ਮਲੀ ਹੋਈ ਹੈ। ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਖਿੰਥਾ ਦਾ ਭਾਵ ਗੋਦੜੀ, ਖਿੰਥਾ ਦਾ ਭਾਵ ਖਫਣੀ। ਜੋਗੀਆਂ ਨੇ ਖਫਣ ਜੇ ਵਰਗਾ ਕੱਪੜਾ ਪਾਇਆ ਹੁੰਦਾ, ਖੁੱਲ੍ਹਾ ਜਿਹਾ ਠਾਂ ਗਿੱਟਿਆਂ ਤੱਕ ਹੁੰਦਾ ਹੈ, ਅਤੇ ਬਾਹਾਂ ਵੀ ਉਹਦੀਆਂ ਖੁੱਲ੍ਹੀਆਂ ਖੁੱਲ੍ਹੀਆਂ ਹੁੰਦੀਆਂ ਨੇ, ਉੱਤੋਂ ਗਲਾ ਵੀ ਖੁੱਲ੍ਹਾ ਜਿਹਾ ਹੁੰਦਾ ਹੈ, ਜਿਵੇਂ ਮੁਰਦੇ ਦਾ ਖਫਣ ਹੁੰਦਾ ਨਾ, ਇੱਦਾਂ ਦੀ ਹੁੰਦੀ ਹੈ ਖਫਣੀ ਗੋਦੜੀ, ਉਹਨੂੰ ਕਹਿੰਦੇ ਨੇ ਖਿੰਥਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸਿੱਧ ਕਹਿਣ ਲੱਗੇ, ਤੁਸੀਂ ਖਿੰਥਾ ਵੀ ਨਹੀਂ ਪਹਿਨੀ ਹੋਈ, ਭਾਵ ਤੁਸੀਂ ਖਫਣੀ ਵੀ ਨਹੀਂ ਪਹਿਨੀ ਹੋਈ, ਗੋਦੜੀ ਵੀ ਨਹੀਂ ਪਹਿਨੀ ਹੋਈ, ਅਤੇ ਦਾਵਾ ਤੁਹਾਡਾ ਜੋਗੀ ਕਿਉਂ ਬਣਦਾ ਹੈ ਵੀ ਅਸੀਂ ਜੋਗੀ ਹਾਂ? ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਨਹੀਂ, ਭਲਿਓ ਮੈਂ ਪਹਿਨੀ ਹੋਈ ਹੈ ਪਰ ਤੁਹਾਨੂੰ ਨਜ਼ਰ ਨਹੀਂ ਆਉਂਦੀ, ਅਤੇ ਇਹ ਤੁਹਾਨੂੰ ਨਜ਼ਰ ਆਉਣੀ ਵੀ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜਿਹੜੀ ਮੈਂ ਖਫਣੀ ਪਹਿਨੀ ਹੋਈ ਹੈ ਨਾ, ਜਿਹੜੀ ਮੈਂ ਗੋਦੜੀ ਖਿੰਥਾ ਪਹਿਨੀ ਹੋਈ ਹੈ, ਇਹ ਤੁਹਾਨੂੰ ਨਜ਼ਰ ਆਉਣੀ ਵੀ ਨਹੀਂ ਹੈ। ਅਤੇ ਸਿੱਧ ਪੁੱਛਣ ਲੱਗੇ ਵੀ ਤੁਸੀਂ ਫਿਰ ਕਿਹੜੀ ਖਿੰਥਾ, ਕਿਹੜੀ ਗੋਦੜੀ, ਕਿਹੜੀ ਖਫਣੀ ਪਹਿਨੀ ਹੋਈ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਖਿੰਥਾ ਕਾਲ ਜਿਹੜੀ ਮੌਤ ਹੈ ਨਾ, ਮੈਂ ਉਹਦੀ ਖਫਣੀ ਪਹਿਨੀ ਹੋਈ ਹੈ, ਉਹਦੀ ਖਫਣੀ ਪਹਿਨੀ ਹੋਈ। ਖਿੰਥਾ ਕਾਲ ਕੁਆਰੀ ਕਾਇਆ, ਸੰਸਾਰ ਦੇ ਵਿੱਚ ਬੜੇ ਸਾਧੂ ਸੰਤ ਮਹਾਤਮਾ ਅਵਤਾਰ ਸਰੀਰ ਛੱਡ ਕੇ ਗਏ ਨੇ, ਪਰ ਤੁਸੀਂ
किसी का जिक्र नहीं पढ़ोगे भी जिहदी जिहड़ी देही है वह मौत तो रहत मरी होवे गई होवे किते। पर दुनिया की एक वाहद हस्ती गुरु नानक है। गुरु नानक जिन्हों काल नहीं खा सकिया, जिन्हों मौत नहीं खा सकी। तो तुसी कहोगे ज्ञानी जी झूठ मारता तुसी, क्योंकि आपां पढ़िया ना प्रसंग भी गुरदेव ने तंबू तान के ते शरीर त्यागिया, भी मौत उन्होंने फिर किवें नहीं खा सकी, उन्होंने तो शरीर त्यागिया सी। तो गुरमुख आपां ये भी पढ़िया भी किसी नूं शरीर लभा भी नहीं सी। इतिहास विच प्रचलित साखी है, गुरु नानक साहब सच्चे पातशाह जी ने तंबू लवाया, तंबू दे विच गुरदेव विराजमान होए, बाहर हिंदुआं ते तुरकां दी बहस होई, झगड़ा होया, ते सियाणियां बंदियां ने फैसला ये कीता भी जा करके अंदर वेख लो गुरु नानक साहब सच्चे पातशाह जी नूं, वो जिन्हों प्रमाण कर देन, जिन्हों कह देन भी शरीर इन्हां दा है ते वो लै लैण, उन्हां दे कोले रह सकदा है। पर जिस वेले दोवें धिरां दे आगू अंदर गए, जा करके जिथे गुरदेव दब दे उत्ते शरीर विराजमान होया सी, जा करके चादर खिची ते गुरदेव दा शरीर है ही नहीं, शरीर ही नहीं हैगा उत्ते। ते जिन्हों मौत आउंदी उत्ते शरीर छड्ड के जांदा है, शरीर छड्डदा आत्मा निकल जांदी है। पर जिहड़ा शरीर ही लै गया इहदा मतलब उहनूं मौत नहीं आई। इह तुसीं इतिहास दी साखी सुनी सी कि गुरु नानक साहब सच्चे पातशाह शरीर नहीं सी मिलिया, उत्थे जिहड़ी चादर सी गुरदेव दे उपर उहदे तों झगड़ा होया, वह अद्धी पाड़ के तुरकां ने लै ली ते अद्धी हिंदुआं ने लै आंदी, उहनां कहा साडा गुरु, उहनां कहा साडा पीर है। इस करके गुरदेव कहिंदे असीं खिंथा पहनी हुई है, पर असीं उह खिंथा पहनी हुई है काल कुवारी काया, मौत नूं काल दे अंदर नहीं पैण दिता। जिहड़ी जिहड़ा शरीर साडा है, असीं कपड़े पहने ने, इहने वेखो काल दे अधीन आउणा है, इहने काल दे अधीन आउणा है। इह संसार दीआं कई लोक लज्जिआ दे अधीन है, पर गुरु नानक साहिब सच्चे पातशाह कहिंदे खिंथा काल कुवारी काया। कुवारी काया दा भाव हुंदा है जिहड़ी कुवारी लड़की है ना, उहनूं कोई ये नहीं कह सकदा भी ये छड्डी हुई है, ये छुट्टड़ है, जां ये रंडी है, जां इहनूं इदां दे लफ्ज़ नहीं वरते जा सकते उहदे ते। ते ये शब्द गुरमुखो किते बुरा ना मनाउणा भी ज्ञानी जी ने वरते ने, ये ग्रंथ गुरु ग्रंथ साहिब सच्चे पातशाह जी दे विच भी शब्द हन। जिहड़ी कुवारी लड़की है उहदे उत्ते इदां दे शब्द नहीं वरते जा सकते, पर लेकिन व्याही गई है, चार लावां हो गईआं ने, ते उस तो बाद फिर उहनूं कोई कुवारी नहीं कह सकदा। कोई दुनिया का कोई भी बंदा यह दावा नहीं कर सकता एक कुवारी है। कुवारी जां व्याही दा भाव ही नहीं कला गृहस्थ मार्ग धारण कर लैना, भाव जदों एक बार मर्यादा पूरी कर दित्ती, चाहे वह अपने अपने धर्म मुताबक जिहड़ी भी मर्यादा है, जदों एक बार मर्यादा पूरी हो गई, समझ लो उहदे उत्ते एक स्टैंप एक मोहर ही लग जाती है भी ये हुण इस जीवन दे विच प्रवेश कर गई है। इस करके गुरदेव कहिंदे जिहड़ी साडी देही है वह कुवारी है, कादे तों काल तों कुवारी है, काल ने नहीं विहुणा, खिंथा काल कुवारी काया। ते कुवारी काया दा अर्थ महापुरशां ने एक होर भी पढ़ाया सी, जिन्हों किसे तरह दा कोई दाग ना होवे, ब्लेम ना होवे, एलीकेशन ना होवे, बदनामी वाला कोई चिन्ह ना किसे ते लगा वे, आपां कहिंदे बंदा बड़ा साफ सुथरा है। श्रीमान संत बाबा ठाकुर सिंह जी खालसा पिंडरां वाले, जिन्हां ने महापुरश संत बाबा जरनैल सिंह जी तों बादां दमदमी टकसाल दी वागडोर संभाली, ਉਹ ਮਹਾਂਪੁਰਸ਼ਾਂ ਦਾ ਜਿਹੜਾ ਜੀਵਨ ਸੀ ਉਹ ਵੀ ਕਾਲ ਕੁਆਰੀ ਕਾਇਆ ਸੀ। ਕਾਲ ਕੁਆਰੀ ਕਾਇਆ ਵਿਆਹ ਹੋਇਆ ਅਤੇ ਮਹਾਂਪੁਰਸ਼ਾਂ ਜਿੱਦਣ ਵਿਆਹ ਕੇ ਆਏ ਨਾ, ਉਦਣ ਆਉਂਦੇ ਆਪਣੀ ਜਿਹੜੀ ਧਰਮ ਸਪਤਨੀ ਸੀ ਆਪਣੇ ਭਰਾ ਦੇ ਘਰੇ ਬਿਠਾ ਦਿੱਤੀ, ਆਪਣੇ ਭਰਾ ਦੇ ਘਰੇ ਬਿਠਾ ਦਿੱਤੀ। ਕਾਲ ਕੁਆਰੀ ਕਾਇਆ, ਮੋਹ ਨਹੀਂ ਨਾ ਰਿਹਾ ਕਿਸੇ ਚੀਜ਼ ਨਾਲ, ਅਤੇ ਜਦੋਂ ਬੰਦਾ ਕਿਸੇ ਮੋਹ 'ਚ ਫਸ ਜਾਵੇ
ਤੇ ਫਿਰ ਕਾਲ ਕੁਆਰੀ ਕਾਇਆ ਨਹੀਂ, ਫਿਰ ਤੇ ਭਾਵ ਜੰਜਾਲ ਚ ਫਸ ਗਿਆ, ਫਿਰ ਤੇ ਕਾਲ ਦੇ ਅਧੀਨ ਆ ਗਿਆ। ਉਹਨਾਂ ਮਹਾਂਪੁਰਸ਼ਾਂ ਨੇ ਜ਼ਿੰਦਗੀ ਪ੍ਰਯੰਤ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੱਖਾਂ ਡਾਲਰ ਆਪਣੇ ਜੀਵਨ 'ਚ ਕਮਾਏ ਨੇ, ਪਰ ਉਹਨਾਂ ਮਹਾਂਪੁਰਸ਼ਾਂ ਨੇ ਜਿਹੜਾ ਆਪਣਾ ਬਾਣੇ ਦਾ ਰੰਗ ਹੀ ਉਹ ਚਿੱਟਾ ਹੀ ਕਮਾਇਆ। ਡਾਲਰਾਂ ਦਾ ਅੰਤ ਕੋਈ ਨਹੀਂ, ਕਿੰਨੇ ਕੁ ਸੰਗਤ ਨੇ ਬਾਬੇ ਠਾਕਰ ਸਿੰਘ ਨੂੰ ਭੇਟਾ ਕੀਤੇ ਨੇ। ਮਾਇਆ ਦਾ ਕੋਈ ਅੰਤ ਨਹੀਂ, ਸੋਨੇ ਦਾ ਕੋਈ ਅੰਤ ਨਹੀਂ, ਜਿੰਨਾ ਮਹਾਂਪੁਰਸ਼ਾਂ ਨੂੰ ਸੰਗਤ ਨੇ 84 ਤੋਂ ਬਾਅਦਾ ਭੇਟਾ ਕੀਤਾ। ਕਿਉਂਕਿ ਸਾਰਾ ਸੰਸਾਰ ਅਤੇ ਸਿੱਖ ਜਗਤ, ਵਿਦੇਸ਼ਾਂ 'ਚ ਬੈਠੇ ਸਿੱਖ ਇਸ ਗੱਲ ਤੋਂ ਜਾਣੂ ਸਨ ਵੀ ਦਮਦਮੀ ਟਕਸਾਲ ਦਾ ਇਸ ਸੰਘਰਸ਼ ਦੇ ਵਿੱਚ ਵੱਡਾ ਯੋਗਦਾਨ ਹੈ। ਮਹਾਂਪੁਰਸ਼ਾਂ ਨੇ ਅਤਿਅੰਤ ਇੰਨੀ ਵੱਡੀ ਮਾਇਆ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ, ਪਰ ਲੇਕਿਨ ਕਾਲ ਕਿਸੇ ਤਰ੍ਹਾਂ ਦਾ ਕਲੰਕ ਨਹੀਂ ਲੱਗਣ ਦਿੱਤਾ ਆਪਣੇ ਆਪ ਨੂੰ, ਕਿਸੇ ਤਰ੍ਹਾਂ ਦਾ ਦਾਗ ਨਹੀਂ ਲੱਗਣ ਦਿੱਤਾ। ਕੋਈ ਇਹ ਨਹੀਂ ਕਹਿ ਸਕਦਾ ਬਾਂਹ ਖੜੀ ਕਰਕੇ ਬਾਬਾ ਠਾਕਰ ਸਿੰਘ ਫਲਾਨੇ ਜੀ ਲੁੱਟ ਕੇ ਖਾ ਗਿਆ। ਏਡਾ ਨਿਰਮਲ, ਏਡਾ ਉੱਜਲ, ਏਡਾ ਨਿਰਲੇਪ ਜੀਵਨ ਸਾਧੂ ਦਾ। ਇਸ ਕਰਕੇ ਜਿੱਥੇ ਗੁਰੂ, ਕਈ ਵਾਰਾਂ ਅਸੀਂ ਇਸ ਗੱਲ ਦਾ ਵਾਦ ਵਿਵਾਦ ਕਰਦੇ ਹਾਂ ਵੀ ਫਲਾਨਾ ਬੰਦਾ ਫਲਾਨੇ ਦੀ ਰੀਸ ਕਰਦਾ ਹੈ, ਭਾਵ ਜਿਵੇਂ ਸੁਭਾਵਕ ਹੀ ਚੱਲ ਪੈਂਦਾ, ਕੋਈ ਤੀਰ ਪਕੜ ਲੈਂਦਾ ਹੈ ਅਤੇ ਆਪਾਂ ਕਹਿ ਦਿੰਦੇ ਲੈ ਸੰਤ ਜਰਨੈਲ ਸਿੰਘ ਬਣ ਗਿਆ। ਜੇ ਕੋਈ ਬਾਣੀ ਵੱਧ ਪੜ੍ਹਨ ਲੱਗ ਪੈਂਦਾ ਤਾਂ ਆਪਾਂ ਕਹਿੰਦੇ ਲੈ ਇਕੱਠਾ ਹੀ ਫਲਾਨਾ ਬ੍ਰਹਮ ਗਿਆਨੀ ਬਣ ਗਿਆ ਜੀ। ਗੁਰਮੁਖੋ, ਇਸ ਗੱਲ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਜੇ ਅਸੀਂ ਆਪਣੇ ਵਡੇਰਿਆਂ ਦੀ ਰੀਸ ਨਹੀਂ ਕਰਨੀ, ਜੇ ਆਪਾਂ ਉਹਨਾਂ ਵਰਗੇ ਗੁਣ ਹੀ ਨਹੀਂ ਆਪਣੇ ਅੰਦਰ ਧਾਰਨ ਕਰਨੇ, ਤਾਂ ਫਿਰ ਆਪਾਂ ਕੀ ਨਚਾਰ ਬਣਨਾ, ਫਿਰ ਆਪਾਂ ਕੀ ਡਾਂਸਰ ਬਣਨਾ, ਫਿਰ ਆਪਾਂ ਕੀ ਕੋਈ ਅੱਤਵਾਦੀ, ਕੋਈ ਖਾੜਕੂ ਬਣਨਾ, ਕੋਈ ਆਪਾਂ ਨੇ ਲੁਟੇਰੇ ਡਾਕੂ ਚੋਰ ਬਣਨਾ? ਨਹੀਂ, ਜਿੱਦਾਂ ਦਾ ਸਾਡੇ ਵਡੇਰਿਆਂ ਦਾ ਜੀਵਨ ਹੈ ਆਪਾਂ ਉਹ ਬਣਨਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਨਾ ਵੀ ਖਿੰਥਾ ਕਾਲ ਕੁਆਰੀ ਕਾਇਆ, ਵੀ ਕਾਲ ਤੋਂ ਰਹਿਤ, ਕਲੰਕ ਤੋਂ ਰਹਿਤ, ਦਾਗ ਤੋਂ ਰਹਿਤ ਅਸੀਂ ਇਸ ਕਾਇਆ ਨੂੰ ਰੱਖਿਆ ਹੋਇਆ ਹੈ। ਜਿਹੜਾ ਤਨ ਤੇ ਕੱਪੜਾ ਹੈ, ਗੁਰਮੁਖੋ ਮੈਂ ਕਈ ਵਾਰ ਬੇਨਤੀ ਕੀਤੀ ਹੈ, ਚੋਲਾ ਹੈ ਨਾ, ਕੱਲ ਧੋਤਾ ਸੀ, ਸਾਮੀ ਸੌਣ ਲੱਗਿਆ ਪ੍ਰੈਸ ਕੀਤਾ ਇਹਨੂੰ, ਪ੍ਰੈਸ ਕਰਕੇ ਉਹਨੂੰ ਸਿੱਧਾ ਕਰਕੇ ਟੰਗਿਆ, ਸਵੇਰੇ ਇਸ਼ਨਾਨ ਪਾਣੀ ਕਰਕੇ ਇਹਨੂੰ ਗਲ ਪੈਂਦੇ ਹਾਂ, ਗਲ ਪਹਿਣ ਕੇ ਇਹਨੂੰ ਮੈਂ ਕੰਬਲ 'ਚ ਵੜ ਗਿਆ ਹੋਵਾਂਗਾ, ਢੋ ਲਾ ਲਈ ਹੋਏਗੀ, ਇਹਦੇ 'ਚ ਵੱਟ ਪੈ ਗਏ ਹੋਣਗੇ, ਅਤੇ ਆਹ ਹੁਣ ਜਦੋਂ ਦਾ ਪਾਇਆ ਵਾ, ਮਾੜਾ ਮੋਟਾ ਕਿਤੇ ਕੱਛ 'ਚ ਪਸੀਨਾ ਆ ਗਿਆ, ਜਾਂ ਕੋਈ ਦੇਗ ਬਣਾਉਂਦਿਆਂ ਛਿੱਟਾ ਪੈ ਗਿਆ, ਜਾਂ ਚਾਹ ਪੀਂਦਿਆਂ ਕੋਈ ਨਾ ਕੋਈ ਚਾਹ ਦਾ ਛਿੱਟਾ ਡਿੱਪਿਆ, ਜਾਂ ਹੋਰ ਘੜੀ ਨੂੰ ਆਪਾਂ ਬਾਹਰ ਨਿਕਲਾਂਗੇ ਤੁਰਾਂ ਫਿਰਾਂਗੇ, ਉਦੋਂ ਕੋਈ ਨਾ ਕੋਈ ਕਿਤੇ ਨਾ ਕਿਤੇ ਘੱਟਾ ਮਿੱਟੀ ਕੋਈ ਨਾ ਕੋਈ ਲੱਗ ਹੀ ਜਾਣਾ ਨਾ, ਬਾਹਰਲਾ ਲਿਬਾਸ ਲਿਬੜ ਹੀ ਜਾਣਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਅੰਦਰਲਾ ਲਿਬਾਸ ਫਿਰ ਇੱਦਾਂ ਨਹੀਂ ਲਿਬੜਦਾ, ਅੰਦਰਲੇ ਲਿਬਾਸ 'ਤੇ ਫਿਰ ਇੱਦਾਂ ਛਿੱਟੇ ਨਹੀਂ ਪੈਂਦੇ। ਇਸ ਕਰਕੇ ਸਿੱਧੋ ਤੁਸੀਂ ਬਾਹਰਲੀ ਖਿੰਥਾ ਦੀ ਬਾਤ ਕਰਦੇ ਜੇ, ਮੈਂ ਬਾਹਰਲੀ ਖਿੰਥਾ ਨਹੀਂ ਪਹਿਣਦਾ, ਬਾਹਰਲੀ ਖਫਣੀ ਨਹੀਂ ਪਹਿਣਦਾ, ਇਸ ਕਰਕੇ ਮੈਂ ਅੰਦਰਲੀ ਖਫਣੀ ਪਹਿਣਦਾ ਹਾਂ। ਅੰਦਰਲੀ ਖਫਣੀ ਇਹ ਹੈ, ਬੰਦੇ ਦਾ ਅੰਦਰਲਾ ਜੀਵਨ ਦਾਗ ਤੋਂ ਰਹਿਤ ਹੋਣਾ ਚਾਹੀਦਾ ਹੈ। ਬਾਹਰ ਕੱਪੜੇ ਲਿਬੜ ਜਾਣੇ ਅਲੱਗ ਬਾਤ ਹੈ, ਪਰ ਬੰਦੇ ਦਾ ਜੀਵਨ ਲਿਬੜ ਜਾਣਾ ਇਹ ਅਲੱਗ ਬਾਤ ਹੈ। ਗੁਰਦੇਵ ਕਹਿੰਦੇ ਖਿੰਥਾ ਕਾਲ ਕੁਆਰੀ ਕਾਇਆ। ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਬਾਤ ਕਹੀ ਵੀ ਅਸਾਂ ਨੇ ਆਪਣੀ ਦੇਹ ਰੂਪੀ ਖਿੰਥਾ ਨੂੰ ਕਾਲ ਤੋਂ ਕੁਆਰੀ ਰੱਖਿਆ, ਕਲੰਕ ਤੋਂ ਰਹਿਤ ਰੱਖਿਆ, ਦਾਗ ਤੋਂ ਰਹਿਤ ਰੱਖਿਆ, ਅਤੇ ਫਿਰ ਉਹਦੇ ਜਿਹੜੇ ਪਿਆਰੇ ਨੇ, ਉਹਦੇ ਜਿਹੜੇ ਸੰਤ ਨੇ, ਉਹਦੇ ਜਿਹੜੇ ਸਾਧੂ ਜਨ ਨੇ, ਜਿਵੇਂ ਮੈਂ ਬਾਬਾ ਠਾਕਰ ਸਿੰਘ ਜੀ ਦਾ ਜ਼ਿਕਰ ਕੀਤਾ ਹੈ, ਉਹਨਾਂ ਨੇ ਵੀ ਆਪਣੀ ਕਾਲ ਨੂੰ, ਕਾਇਆ ਨੂੰ ਕੁਆਰੀ ਰੱਖਿਆ ਹੈ। ਕਾਹਦੇ ਤੋਂ? ਦਾਗ ਤੋਂ, ਕਲੰਕ ਤੋਂ, ਕਾਲ ਤੋਂ, ਜਨਮ ਮਰਨ ਦੋਹਾਂ ਤੇ ਨਾਹੀਂ। ਜਿਹੜੇ ਰੱਬ ਦੇ ਪਿਆਰੇ ਨੇ ਉਹ ਜਨ, ਹੁਣ ਜੇ ਕੋਈ ਇਹ ਵਿਚਾਰ ਸੁਭਾਵਕ ਸੁਣੇਗਾ, ਉਹਨੇ ਕਹਿਣਾ ਲੈ ਗਿਆਨੀ ਨੇ ਇੱਕ ਹੋਰ ਨਵਾਂ ਚੰਦ ਚੜ੍ਹਦਾ ਹੈ, ਬਾਬੇ ਠਾਕਰ ਸਿੰਘ ਨੂੰ ਤੁਲਨਾ ਦੇ ਤੀ ਉਹ ਗੁਰੂ ਨਾਨਕ ਸਾਹਿਬ ਦੇ ਨਾਲ, ਅਤੇ ਗੁਰਮੁਖੋ ਮੈਂ ਥੋੜ੍ਹੀ ਦਿੰਦਾ, ਇਹ ਤਾਂ ਬਾਬਾ ਨਾਨਕ ਆਪੇ ਕਹਿੰਦਾ, ਕਹਿੰਦਾ ਸੰਤ ਰਾਮ ਮੈਂ ਭੇਦ ਨਾ ਕੋਈ, ਇਹ ਤਾਂ ਬਾਬਾ ਆਪ ਆਪਣੇ ਮੂੰਹੋਂ ਕਹਿੰਦਾ ਹੈ ਵੀ ਸੰਤ ਦੇ ਵਿੱਚ ਅਤੇ ਮੇਰੇ ਵਿੱਚ ਫਰਕ ਹੀ ਕੋਈ ਨਹੀਂ ਹੈ। ਅਤੇ ਗਿਆਨੀ ਕੌਣ ਹੈ ਜਿਹੜਾ ਕਵੇ ਵੀ ਸੰਤ ਵਿੱਚ ਅਤੇ ਰਾਮ ਵਿੱਚ ਫਰਕ ਹੈ? ਗਿਆਨੀ ਦੇ ਵਿੱਚ ਜ਼ਰੂਰਤ ਹੈਗੀ ਭਲਾ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਦਾ ਖੰਡਨ ਕਰ ਦੇਵੇ? ਇਸ ਕਰਕੇ ਆਪਾਂ ਇਹ ਸੁਭਾਵਿਕ ਬੋਲੀ 'ਚ ਕਹਿੰਦੇ ਹਾਂ ਵੀ ਰੱਬ ਜੰਮਦਾ ਅਤੇ ਮਰਦਾ ਨਹੀਂ, ਕਿਉਂਕਿ ਆਪਾਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹੀਏ ਮੂਲ ਮੰਤਰ, ਅਤੇ ਜਾਪ ਸਾਹਿਬ ਦੀ ਪਹਿਲੀ ਪੌੜੀ ਪੜ੍ਹੀਏ ਅਤੇ ਆਪਾਂ ਕਹਿੰਦੇ ਵੀ ਰੱਬ ਜੰਮਦਾ ਨਹੀਂ, ਮਰਦਾ ਨਹੀਂ, ਉਹਦਾ ਰੰਗ ਨਹੀਂ, ਰੂਪ ਨਹੀਂ, ਚਿੰਨ੍ਹ ਨਹੀਂ, ਲਿਬਾਸ ਨਹੀਂ, ਜਾਤ ਨਹੀਂ, ਗੋਤ ਨਹੀਂ, ਪਾਤ ਨਹੀਂ, ਉਹਦਾ ਕੁਝ ਵੀ ਨਹੀਂ ਹੈ।
ਤੇ ਵਾਹਿਗੁਰੂ ਆਪ ਕਹਿ ਰਿਹਾ, ਕਹਿੰਦਾ ਤੂੰ ਮੈਨੂੰ ਹੀ ਸਲਾਹੀ ਜਾਂਦਾ, ਮੇਰਿਆਂ ਪਿਆਰਿਆਂ ਨੂੰ ਵੀ ਸਲਾਹ। ਤੇ ਆਪਾਂ ਇਹ ਕਹੀਏ ਵੀ ਰੱਬਾ ਤੂੰ ਤੇ ਜਨਮ ਮਰਨ ਤੋਂ ਰਹਿਤ ਹੈ, ਪਰ ਤੇਰੇ ਪਿਆਰੇ ਜੰਮਦੇ ਮਰਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੂੰ ਕੌਣ ਹੋਵੇ ਇਹ ਗੱਲ ਕਹਿਣ ਵਾਲਾ, ਜਦੋਂ ਮੈਂ ਕਹਿੰਦਾ ਜਨਮ ਮਰਨ ਦੋਹੋਂ ਤੇ ਨਾਹੀਂ। ਜਦੋਂ ਮੈਂ ਕਹਿੰਦਾ ਮੇਰੇ ਪਿਆਰੇ ਜਨਮ ਮਰਨ ਤੋਂ ਰਹਿਤ ਨੇ, ਜਨ ਪਰ ਉਪਕਾਰੀ ਆਏ, ਉਹ ਭਲਿਆ ਉਹ ਤੇ ਸਿਰਫ ਪਰਉਪਕਾਰ ਵਾਸਤੇ ਆਉਂਦੇ ਜਾਂਦੇ ਨੇ, ਉਹ ਜੰਮਣ ਮਰਨ ਵਿੱਚ ਨਹੀਂ ਪੈਂਦੇ। ਆਉਂਦੇ ਨੇ ਤੇਰੇ ਵਰਗਿਆਂ ਨੂੰ ਗਿਆਨੀ ਬਣਾ ਕੇ ਫਿਰ ਤੁਰ ਜਾਂਦੇ ਨੇ, ਚਲੇ ਜਾਂਦੇ ਨੇ। ਆਉਂਦੇ ਨੇ ਤੇਰੇ ਵਰਗਿਆਂ ਕੀੜਿਆਂ ਨੂੰ ਰੀਂਗਦਿਆਂ ਹੋਇਆਂ ਨੂੰ ਸਾਧੂ ਬਣਾ ਕੇ ਤੁਰ ਜਾਂਦੇ ਨੇ, ਉਹ ਸਿਰਫ ਪਰਉਪਕਾਰ ਵਾਸਤੇ ਆਉਂਦੇ ਨੇ, ਤੇਰੇ ਵਾਂਗੂ ਜੂਨਾਂ 'ਚ ਪੈਣ ਵਾਸਤੇ ਜੰਮਣ ਮਰਨ ਵਾਸਤੇ ਨਹੀਂ ਆਉਂਦੇ। ਇਸ ਕਰਕੇ ਗੁਰਦੇਵ ਕਹਿੰਦੇ ਖਿੰਥਾ ਕਾਲ ਕੁਆਰੀ ਕਾਇਆ, ਅਸੀਂ ਕਾਲ ਤੋਂ ਆਪਣੀ ਕਾਇਆ ਨੂੰ ਨਿਰਲੇਪ ਰੱਖਿਆ ਹੋਇਆ ਹੈ, ਇਹੀ ਆਪਾਂ ਨੇ ਖਿੰਥਾ ਪਹਿਨੀ ਹੋਈ ਹੈ। ਜੁਗਤ ਡੰਡਾ ਪ੍ਰਤੀਤ, ਜਿਹੜਾ ਹੱਥ ਵਿੱਚ ਡੰਡਾ ਪਕੜਨਾ ਹੈ ਉਹ ਵਾਹਿਗੁਰੂ ਦੇ ਨਾਲ ਜੁੜਨ ਦਾ ਪਕੜਨਾ ਹੈ। ਸਿੱਧਾਂ ਦੇ ਹੱਥ 'ਚ ਡੰਡਾ ਹੁੰਦਾ ਸੀ, ਯੋਗੀਆਂ ਦੇ ਹੱਥ 'ਚ ਡੰਡਾ ਹੁੰਦਾ ਹੈ। ਹੁਣ ਵੀ ਕੋਈ ਯੋਗੀ ਆਪਣੇ ਆਉਂਦਾ ਹੈ ਨਾ, ਅਤੇ ਵੇਖਣਾ ਉਹਨੇ ਇੱਕ ਹੱਥ 'ਤੇ ਵਹਿੰਗੀ ਚੁੱਕੀ ਹੁੰਦੀ ਜਿਹਦੇ ਵਿੱਚ ਸੱਪ ਦਵਾਈਆਂ ਆਦਿ ਪਾਈਆਂ ਹੁੰਦੀਆਂ ਨੇ, ਇੱਕ ਹੱਥ 'ਚ ਉਹਨੇ ਡੰਡਾ ਪਕੜਿਆ ਹੁੰਦਾ। ਡੰਡਾ ਕਿਉਂ ਪਕੜਦਾ? ਡੰਡਾ ਇਸ ਕਰਕੇ ਪਕੜਦਾ ਜੋਗੀ ਵੀ ਉਹਦਾ ਲਿਬਾਸ ਇੱਦਾਂ ਦਾ ਕੁੱਤੇ ਬੜੇ ਪੈਂਦੇ ਨੇ। ਇਹ ਵੀ ਗੱਲ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੁੱਤੇ ਤੋਂ ਬਚਣ ਵਾਸਤੇ ਡੰਡਾ ਪਕੜਦੇ ਜੇ ਨਾ ਤੁਸੀਂ। ਸਿੱਧਾਂ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਜੁਗਤ ਡੰਡਾ ਪ੍ਰਤੀਤ, ਤੁਸੀਂ ਹੱਥ ਵਿੱਚ ਡੰਡਾ ਤਾਂ ਹੀ ਪਕੜਦੇ ਜੇ ਨਾ ਵੀ ਤੁਹਾਨੂੰ ਤੁਹਾਡਾ ਲਿਬਾਸ ਵੇਖ ਕੇ ਬਾਹਰਲੀ ਖਪਣੀ ਗਿੱਟਿਆਂ ਤੱਕ ਲੰਬੀ ਵੇਖ ਕੇ ਤੇ ਕੁੱਤਾ ਪੈਂਦਾ। ਗੁਰਮੁਖੋ ਸੁਭਾਵਿਕ ਹੈ, ਸਾਦੀ ਬੋਲੀ ਹੈ। ਆ ਘਰਾਂ 'ਚ ਆਮ ਕੁੱਤੇ ਰੱਖੇ ਨੇ ਨਾ, ਤੇ ਕੋਈ ਸਾਦਾ ਕੋਈ ਪੈਂਟ ਸ਼ਰਟ ਵਾਲਾ ਕੋਈ ਬੀਬੀ ਭੈਣ ਜਾਏਗੀ, ਕਈ ਰਾਂ ਨਹੀਂ ਪੈਂਦੇ, ਨਹੀਂ ਭੌਂਕਦੇ, ਅਤੇ ਕਈ ਰਾਂ ਕੋਈ ਚੋਲੇ ਵਾਲਾ ਜਾਵੇ ਤਾਂ ਉਹ ਉਹਨਾਂ ਨੂੰ ਪਤਾ ਵੀ ਇਹ ਨਵਾਂ ਬੰਦਾ ਆਇਆ, ਇਹਦੀ ਸਾਨੂੰ ਪਛਾਣ ਨਹੀਂ, ਤੇ ਉਹ ਭੌਂਕਦਾ ਪੈਂਦਾ, ਖਿੱਚ ਖਿੱਚ ਪੈਂਦਾ ਵੀ ਇਹ ਕੌਣ ਹੈ ਨੰਗੀਆਂ ਲੱਤਾਂ ਵਾਲਾ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਤੁਹਾਡੀ ਡੂੰਘੀ ਗਿੱਟਿਆਂ ਤੱਕ ਜਿਹੜੀ ਖਪਣੀ ਹੈ ਨਾ, ਉਹ ਵੇਖ ਕੇ ਜਿਹੜੇ ਕੁੱਤੇ ਨੇ ਉਹ ਪੈਂਦੇ ਨੇ ਤੁਹਾਨੂੰ, ਅਤੇ ਕੁੱਤਿਆਂ ਨੂੰ ਮੋੜਨ ਵਾਸਤੇ ਤੁਸੀਂ ਡੰਡਾ ਰੱਖਿਆ ਹੈ ਨਾ। ਅਤੇ ਗੁਰਦੇਵ ਕਹਿੰਦੇ ਬਾਹਰਲੇ ਕੁੱਤੇ ਨੂੰ ਤਾਂ ਮੋੜ ਲਓਗੇ, ਜਿਹੜਾ ਅੰਦਰ ਕੁੱਤਾ ਬੈਠਾ ਉਹਨੂੰ ਕੌਣ ਮੋੜੇਗਾ? ਖਿੰਥਾ ਕਾਲ ਕੁਆਰੀ ਕਾਇਆ, ਬਾਹਰਲੀ ਕਾਇਆ ਨੂੰ ਜਿਹੜਾ ਕੁੱਤਾ ਪੈਂਦਾ ਬਹੁ ਬਹੁ ਕਰਕੇ, ਇਹਨੂੰ ਤਾਂ ਰੋਕ ਲਓਗੇ, ਉਹ ਭਲਿਓ ਜਿਹੜਾ ਅੰਦਰਲੀ ਕਾਇਆ ਨੂੰ ਚੁੱਪ ਕੀਤਾ ਹੀ ਪੈ ਜਾਂਦਾ ਵਿਚਕਾਰ ਕੇ, ਜਿਹਨੂੰ ਆਪਾਂ ਕਹਿੰਦੇ। ਕਈ ਘਰਾਂ 'ਚ ਕੁੱਤੇ ਨੇ ਉਹ ਬੰਦੇ ਨੂੰ ਵੇਖ ਕੇ ਭੌਂਕਦੇ ਨਹੀਂ, ਰੌਲਾ ਨਹੀਂ ਪਾਉਂਦੇ, ਪਰ ਲੇਕਿਨ ਉਹਨਾਂ ਦੀ ਜਦੋਂ ਮਾਰਦੇ ਹੇਠਾਂ ਆ ਜਾਏ ਨਾ ਬੰਦਾ, ਜਦੋਂ ਉਹਨਾਂ ਨੂੰ ਪਤਾ ਹੋ ਜਾਵੇ ਹੁਣ ਸਾਡਾ ਸ਼ਿਕਾਰ ਹੈਗਾ ਹੈ, ਹੁਣ ਸਾਡੇ ਰੇਂਜ 'ਚ ਹੈ, ਸਾਡੇ ਦਾਇਰੇ 'ਚ, ਫਿਰ ਉਹ ਇੱਕਦਮ ਝਪਟ ਕੇ ਪੈਂਦੇ ਨੇ, ਪਤਾ ਉਦੋਂ ਲੱਗਦਾ ਲੱਤਾਂ ਬਾਹਾਂ ਪਾਟੀਆਂ ਹੁੰਦੀਆਂ ਨੇ, ਉਹ ਰੌਲਾ ਨਹੀਂ ਪਾਉਂਦੇ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਬਾਹਰਲੇ ਕੁੱਤੇ ਜਿਹੜੇ ਨੇ ਉਹ ਭੌਂਕ ਕੇ ਪੈਂਦੇ ਨੇ, ਪਰ ਜਿਹੜਾ ਤੇਰੇ ਅੰਦਰ ਵਿਕਾਰਾਂ ਦਾ ਪਾਪਾਂ ਦਾ ਔਗਣਾਂ ਦਾ ਗੁਣਾਹਾਂ ਦਾ ਕੁੱਤਾ ਹੈ ਉਹ ਵਿਚਕਾਰ ਕੇ ਪੈਂਦਾ, ਚੁੱਪ ਕਰਕੇ ਪੈਂਦਾ। ਬਾਹਰਲੇ ਕੁੱਤੇ ਖਫਣੀ ਨਾ ਪਾੜ ਦੇਣ, ਲੱਤਾਂ ਨਾ ਪਾੜ ਦੇਣ, ਇਹਨੂੰ ਰੋਕਣ ਵਾਸਤੇ ਤੇ ਡੰਡਾ ਰੱਖਿਆ ਹੈ, ਪਰ ਲੇਕਿਨ ਅੰਦਰੋਂ ਕੁੱਤੇ ਕਿਤੇ ਜੀਵਨ ਨਾ ਪਾੜ ਦੇਣ, ਕਾਮ ਕ੍ਰੋਧ ਲੋਹ ਮੋਹ ਹੰਕਾਰ ਦੇ ਕੁੱਤੇ ਅੰਦਰਲਾ ਜੀਵਨ ਨਾ ਕਿਤੇ ਪਾੜ ਦੇਣ, ਇਹਨੂੰ ਰੋਕਣ ਵਾਸਤੇ ਤੁਸੀਂ ਪ੍ਰਤੀਤ ਰੂਪੀ ਡੰਡਾ ਰੱਖਿਆ ਹੀ ਨਹੀਂ ਕੋਲੇ। ਜੋਗੀ ਹੈ, ਮੈਂ ਜੋਗੀ ਦੀ ਵੀ ਗੱਲ ਨਾ ਕਰਾਂ, ਮੈਂ ਆਪਣੀ ਗੱਲ ਕਰ ਦਿੰਦਾ, ਮੈਂ ਕਿਉਂਕਿ ਕਿਸੇ 'ਤੇ ਗੱਲ ਲਾਵਾਂਗੇ ਕੋਈ ਗੁੱਸਾ ਕਰ ਜਾਏਗਾ, ਆਪਣੇ 'ਤੇ ਲਾਵਾਂਗੇ ਉਹ ਗਿਲਾ ਸ਼ਿਕਵਾ ਆਪਣੇ ਨਾਲ ਹੀ ਹੋਊਗਾ, ਕਿਸੇ ਨਾਲ ਥੋੜ੍ਹੀ ਹੋਏਗਾ। ਗੁਰਦੇਵ ਕਹਿੰਦੇ ਜੋਗੀ, ਹੁਣ ਮੈਂ ਵੀ ਤੁਹਾਨੂੰ ਕਹਾਂ ਵੀ ਮਿੱਤਰੋ ਮੈਂ ਜੋਗੀ ਜੇ, ਤਾਂ ਲਿਬਾਸ ਵੇਖ ਕੇ ਤੁਸੀਂ ਮੰਨ ਹੀ ਲੈਣਾ ਵੀ ਜੋਗੀ ਹੋਵੇਗਾ, ਪਰ ਜੋਗੀ ਜਦੋਂ ਇੱਥੋਂ ਮਾਇਆ ਪਕੜ ਲੈਂਦਾ ਪ੍ਰਧਾਨ ਸਾਹਿਬ ਦੇ ਕੋਲੋਂ ਪ੍ਰਬੰਧਕਾਂ ਕੋਲੋਂ ਮਾਇਆ ਲੈ ਲੈਂਦਾ, ਇੱਕ ਰਾਂ ਇੱਥੇ ਬਹਿ ਕੇ ਗੈਂਦਾ, ਮੁੜ ਕੇ ਜੋਗੀ ਆ ਉੱਥੇ ਕਮਰੇ 'ਚ ਜਾ ਕੇ ਗੈਂਦਾ ਵੀ ਪੂਰੇ ਦਿੱਤੇ, ਕਿਤੇ ਨੋਟ ਘੱਟ ਤਾਂ ਨਹੀਂ ਕੋਈ ਆਇਆ, ਨੋਟ ਘੱਟ ਤਾਂ ਨਹੀਂ ਕੋਈ ਆ। ਜੋਗੀ ਜੋਗੀ ਕਾਹਦੇ ਨਾਲ ਜੁੜਿਆ ਹੋਇਆ? ਮਾਇਆ ਨਾਲ। ਬਾਹਰਲੇ ਜੋਗੀ ਵੀ ਜਿਹੜੇ ਸਾਡੇ ਘਰਾਂ 'ਚ ਮੰਗਣ ਆਉਂਦੇ ਨੇ, ਤੁਹਾਡੇ ਕੋਲ ਮੰਗ ਕੇ ਲੈ ਜਾਂਦੇ ਨੇ, ਮੈਂ ਕਈ ਵਾਰਾਂ ਵੇਖੇ ਸੜਕਾਂ 'ਤੇ ਬਹਿ ਕੇ ਸਮਾਨ ਸੈੱਟ ਕਰਦੇ, ਚੌਲ ਨੂੰ ਚੌਲਾਂ ਵਾਲੇ ਲਿਫਾਫੇ 'ਚ ਪਾਉਣਗੇ, ਆਟੇ ਨੂੰ ਆਟੇ ਵਾਲੇ ਲਿਫਾਫੇ 'ਚ ਪਾਉਣਗੇ, ਖੰਡ ਨੂੰ ਖੰਡ ਵਾਲੇ ਲਿਫਾਫੇ 'ਚ ਪਾਉਣਗੇ, ਤੁਸੀਂ ਜਿਹੜੇ 10-20-50 ਰੁਪਏ ਦਿੱਤੇ ਉਹ ਵੀ ਮੋਹਰਾਂ ਸਿੱਧੀਆਂ ਕਰ ਕਰਕੇ ਲਾ ਕੇ ਜੇਬ 'ਚ ਪਾਉਣ ਦਾ ਯਤਨ ਕਰਦੇ ਨੇ। ਜੋਗੀ ਕਾਹਦੇ ਨਾਲ ਜੁੜੇ ਹੋਏ ਨੇ? ਆਟੇ ਨਾਲ, ਦਾਲ ਨਾਲ, ਚੌਲ ਨਾਲ, ਗੁੜ ਨਾਲ, ਖੰਡ ਨਾਲ, ਮਾਇਆ ਨਾਲ, ਕੱਪੜੇ ਨਾਲ। ਪਰ ਗੁਰੂ ਨਾਨਕ ਕਹਿੰਦਾ ਮੈਂ ਮਾਇਆ ਨਾਲ ਨਹੀਂ ਜੁੜਿਆ, ਮੈਂ ਆਟੇ ਨਾਲ ਜੁੜਿਆ ਹੋਇਆ ਜੋਗੀ ਨਹੀਂ ਹਾਂ, ਮੈਂ ਖੰਡ ਚੌਲ ਗੁੜ ਦੇ ਨਾਲ ਜੁੜਿਆ ਹੋਇਆ ਜੋਗੀ ਨਹੀਂ ਹੈ। ਜੁਗਤ ਡੰਡਾ ਪ੍ਰਤੀਤ,
मेरा जुड़ना है वाहिगुरु दे नाल प्रतीत प्रीत करनी, मेरा जुड़ना है निरंकार दे नाल स्नेह करना। गुरदेव कहिंदे प्रतीत मेरा जुड़ना है वाहिगुरु ते भरोसा करना। हुण असीं वी आए ते सारे जोगी बन के आ ना वी गुरु घर चलीए मत्था टेकीए अमृत वेला है। ते गुरमुखो जे साडे अंदर भरोसा ही ना होए ते साडा की जुड़ना है, जे साडे अंदर भरोसा ही नहीं ते साडा इत्थे आउणा की है, साडा इत्थे जुड़ना की है। जुड़िया ही नहीं जा सकदा जिन्ना चिर भरोसा नहीं आउंदा, जिन्ना चिर प्रतीत नहीं आउंदी। जुड़न दा सब तो वड्डा गुरु नानक साहब सच्चे पातशाह कहिंदे जिहड़ा संबंध है वह तेरी प्रतीत नाल, तेरी प्रीत भरोसे प्यार नाल है, उन्ना चिर नहीं जुड़िया जा सकता। इस करके गुरदेव ने सानू सिक्ख्या दित्ती, मुंदा संतोख सरम पत झोली, ध्यान की करह बिभूत, ये तू चिन्ह पहन लैने ने, ये तेरे चिन्ह ने सिखा। ते अगे की करना है, खिंथा काल कुआरी काया, अपनी काया नू काल तो रहत रखना है। डर नहीं रहना चाहिए तेरे अंदर मौत का, खौफ नहीं रहना चाहिए तेरे ते, किसी तरह का कलंक नहीं रहना चाहिए, दाग नहीं रहना चाहिए। खिंथा काल कुआरी काया, पर रहेगी ये ता ये गल बनेगी ता जुगत तेनू जुड़ना आउंदा होना चाहिए है। नितनेम तो आप सारे करते हैं, पर नितनेम कर विधिया ने, पाठ तो आप सारे करते पर पाठ कर विधि है, विधान है, कानून है, निजम है, नेम है, मर्यादा है। मर्यादा तो बार पाठ किए तो कोई फायदा नहीं। इस करके गुरदेव कहते जुगत तेनू जुगती होनी चाहिए पाठ कर प्रभ की उस्तत करो संत मीत, सावधान सावधान होके। दूसरा एकाग्र चीत, एकाग्रता होनी चाहिए, भड़कदा नहीं होना चाहिए मन, पारे तरह बंदर तरह घोड़े तरह उखड़िया नहीं होना चाहिए तेरा मन। उखड़े मंजे ते बैठांगे ना, हिलांगे तो वह हिलेगा, चीका मारेगा। तो जदों जड़े हुए मंजे ते बैठांगे, घड़े हुए मंजे ते बैठांगे, वह हिलेगा नहीं, चीक नहीं देगा। गुरु क्या सिखा, तू हिले आसन ते बैठा, हिलिया आसन तेरा की है, निशर्दक पुणा निगुरा पुणा। तो जदों तू घड़े हुए मंजे ते शरदा ते बह जाएगा, जदों तू नगुरा पुण छड़ के गुरु वाला हो जाएगा, याद रखी तेरा संघासन डोलूगा नहीं, तू कंबेगा नहीं, तू चीकेगा नहीं। इस करके गुरदेव कहिंदे जुगत जुड़ना डंडा, जुड़न रूप डंडा अपने कोल रखना है। डंडे की इत्थे तां बात कही गुरदेव कहिंदे डंडे वांग सीधा होके जुड़ना है। डंडौत बंधन अनक बार, सर्व कला समरथ डोलन ते राखो प्रभु, नानक दे कर हाथ। हाथ तां रखेगा जे प्रतीत प्यार होवेगी, भरोसा होवेगा। ते विचार करदे आ होईयां अनेक प्रकार दीआं भुल्लां दी खिमा, गुरु नानक साहिब सच्चे पातशाह कृपा करन, आप सरबत संगतां दे सिर ते मेहर भरिया हथ रखन, चढ़दी कला दी दात बख्शिश करन। एक बेनती आप जी दे चरणां च करां कि आप जी नूं पता ही है कि पोह दा महीना चल रहा है। अगले दिनां च वैसे तां हुण वी कोई ये नहीं कह सकते भी हुण नहीं, हुण वी जां अगले दिनां च आपां शहीदी दिहाड़े मनाउणे ने, शहीदां नूं याद करना है। लेकिन आपां पिछली वार गुरु साहिब ने उद्यम कराया सी ते संगतां वास्ते जो जल पाणी आदि सेवा चलदी रही उहदे विच संगतां ने वड्डा योगदान पाया। ये गल अखी वेखी है, कन्नी सुनी है, हड्डी हंडाई बात है कि किसी तरह की कोई कमी नहीं, और हुण भी नहीं। शायद असी इस वारी थोड़ा कि प्रोग्राम बदलता, इस करके संगत का शायद रुझान जां रुचि उस पास्यों हो गई हो, भी ज्ञानी जी ने कहता भी आ कम नहीं करना तो शायद नहीं। पर मैं बेनती की थी भी सादा संगत वास्ते जल पानी रोजाना बनेगा, तो कल जल पानी नहीं बनिया दुध की वजह करके। तो लिया गुरमुखो जो मुल लिया हो जे होरना कार्यों वास्ते आप लिया तो उदा भी तो लिया ही सकते, महीना गुरु घर में कोई फर्क नहीं। पर फिर भी मेरा जतन है भी संगत सेवा करे, लिया मैं प्रबंधकों को बेनती कर दाँगा तो लिया गए, नहीं भी नहीं। 3 किलो दुध 150-200 रुपये का रोज़ का दुध है, कोई बड़ी बात नहीं। पर फिर भी मेरी ये जतन बेनती है भी आप सेवा करिए, जिमें पिछली बार परिवारों ने सेवा ली सी ना, विचे जल पानी, विचे खाने दाने की।
इस वारी खाने दाने की नहीं, इस वारी दुध की सेवा लो तुसी वारी वारी सारे परिवार। शायद जे आप चार किलो दुध लियाउंदे आ ते 200 रुपये का शायद मेरे हिसाब नाल आ जाता होगा। तो यह मेरी बेनती है तुहानू कि आप पोह का महीना माघ की संगरांद तक, उस तो अगे भी आप करते हैं, कोई ये नहीं भी अगे नहीं करते, माघ का महीना भी आप सारा जल पानी चलाने हैं। पर बेनती है आप जी नू कि साहबजाद के दिहाड़े ने यह दिन शहीदा का महीना है सारा ही, अगे माघ का महीना भी, तो आओ आप इस सेवा वाल भी ध्यान दईए। इस करके बेनती है कि ऐ नहीं होगा भी सांझे तौर पर जिमें रोज़ एक परिवार चाहे दुध लै आए चार किलो, चाहे वह चार किलो दुध की माया भेटा दे सकता है, संगतों वास्ते जल पानी बन सके। इस बात को किसी होर पासे तो ना सोचना, सिर्फ मैं इस पासे तो सोच के कहा है कि वेखो पोह दा महीने का अज दूसरा दिन है, तो देखो धुंद पै गई है, सीत वग रही है, सवेरे ठंड भी लग रही सी और हुण भी मैं बैठा तो पैर ठर रहे ने, हालांकि सब कुछ बंद है, अंदर बैठे हुए हैं, बुकल मारी हुई है, पर उन्हां छोटे छोटे बच्चों ने साडे वास्ते साडे जीवन वास्ते देखो किदां दा वो बुरज का माहौल, किदां दा अज आनंदपुर, जे आनंदपुर ही वाल आपां निगाह लै जाइए ना अज के दिन, तो गुरदेव नूं अज के दिनां दे विच सिंघ कह रहे सी भी बाजा वाले आनंदपुर छड्ड दईए, कलगियां वाले आनंदपुर छड्ड दईए। तो ठंड बड़ी सी, तो गुरदेव भी तो सोचता ही होगा ना भी भले आनंदपुर छड्ड दे देवांगे, गाड़ी कड़ी मासी बैठी उत्थे जाना जे, गाड़ी कड़ी भूआ कि व्याही हुई ताड़ी भी जरा उत्थे जाके बह जाना जे, बाहर निकलना किले चो मौत जे। तो यह गल इतिहास में दर्ज है, गुरु गोबिंद सिंह साहब ने कहा सी सिखो हफ्ता एक कढ़ लो सत दिन, इतिहास दर्ज है, मैं अपने कोलों नहीं कही, इतिहास दर्ज है, गुरु गोबिंद सिंह साहब ने कहा सी सिखो हफ्ता एक कढ़ लो, जे हफ्ते बाद मैं तुहानू राज भाग दे सिंघासन ते ना ना बिठा दिया तो गोबिंद सिंह ना कहना मैनू। पर भुख ते प्यास बड़ी चंदरी चीज़ है, बंदे नू बड़ा नीवा सुट दिंदी कई रंग, भुख ते प्यास ने सिखा नू इन्ना नटाल कर दिता, सिखा ने मजबूर किया गुरु गोबिंद सिंह साहब नू किला छड्डीए। सिखा दा भी बचन सी, गुरु सिखा दी मोड़दा नहीं, गुरदेव ने इन्ना ठंड के दिनों व्यौंत बनाई होगी भी किला छड्डना है, की करना है, किदां निकलना है। वहीर लिखिया इतिहास च भी वहीर लैके निकले सतगुरु, तो वहीर का अर्थ हुंदा जिहदे विच बच्चे भी होण, माइया भी होण, बजुर्ग भी होण, साजो समान भी उहनूं वहीर कहिंदे ने। ते गुरदेव अज दे दिन बह के किदां व्यौंता बना रहे होणगे भी किदां छड्डीए, किदां निकलीए, की करिए, किधर नूं जाइए। तो उस गुरु दे शहीदां नूं सिंघां नूं याद करदिआं असीं इन्हां सेवावां दे विच योगदान पाउणा है। इस करके फिर बेनती है एक एक परिवार एक एक दिन की दुध की सेवा लो, संगतां दे वास्ते रोजाना जल पानी बने, संगतां जदों भी समाप्ति होवे रोज़ कहन की जरूरत नहीं, जाण तो पहला जल पानी छक के भावें घोटी छको। जिन्हां महापुरशां कोले मैं हरिद्वार रहा ना, तो वह जदों आश्रम च रहिंदे सी तो वह किसी होर बंदे दा बनिया नहीं सी सकदे हुंदे, उन्होंने जा आप बना छकना तो जा उन्होंने एक शिश रखिया से अपना उन्हें रोटी पानी बना छकना। पर जो असी इदा जाना ना गुरु धामा तो उन्होंने पंगत चौंकड़ी मार के बहना, तो मैं मन च कही रहा असी सोचना सारे ने भी ये बाबे भी अजीबो गरीब ही ने, डेरे च कहिंदे ने मेरा वो तो बगैर लंगर कोई ना बनावे, हाथ कोई ना लावे, इत्थे कड़ा भी उस शिश ने आण के सेवादार ने पकाई होंदी है, इत्थे जदों जिथे मर्जी जांदे ने उत्थे चौंकड़ी मार के थाली लैके बह जांदे लंगर छकन। तो साडा एक वारी शंका ही दूर करन वास्ते जिवें महापुरश अंतरजामी हुंदे ने जाणी जाण हुंदे ने, शंका ही दूर करन वास्ते कहन लगे मित्रो लंगर दा जिहड़ा लंगर उह रोटियां नहीं हुंदियां, लंगर दा लंगर दाल नहीं हुंदी भी मावां मूंगी दी दाल है, प्रसाद हुंदा है, ते प्रसाद किरपा हुंदी है, भावें भुख ना भी होवे असी एक ही प्रशादा लंगर चो छकीए तो गुरु की वड्डी कृपा है। भावें साढ़े घर च दुध है, चाह है, कॉफी सब कुछ बनता है, कदे भी ये सोच के लंगर नू आपां पिछे नहीं करना भी कोई नहीं घरे जाके छकांगे, इत्थे पता नहीं इन्होंने पतली बनाई होनी संघनी बनाई होनी, पर नहीं, लंगर च जो भी वरतदा है उन्हों गुरु की कृपा समझ के छकना है।
ਭਾਵੇਂ ਸਵਾਏ ਤੋਂ ਸਵਾ ਛਕੋ, ਭਾਵੇਂ ਰੱਜ ਕੇ ਛਕੋ, ਮਨਾ ਕੋਈ ਨਹੀਂ, ਪਰ ਲੰਗਰ 'ਚ ਬਣਿਆ ਹੋਇਆ ਲੰਗਰ ਪ੍ਰਸ਼ਾਦਾ ਦਾਲ ਚਾਹ ਆਦਿ ਸਭ ਕੁਛ ਉਹਨੂੰ ਪ੍ਰਸ਼ਾਦ ਦੇ ਵਜੋਂ ਸਾਰਿਆਂ ਨੇ ਸਵਾਇਆ ਸਵਾਇਆ, ਜਿੰਨਾ ਲੋੜ ਮੁਤਾਬਕ ਛੱਕ ਕੇ ਜਾਣ ਦੀ ਕਿਰਪਾਲਤਾ ਕਰਿਆ ਕਰਨੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਕਤਾਈ ਵੀ ਨਹੀਂ ਕਰਨੀ, ਆਪਾਂ ਇਹ ਵੀ ਗੁਨਾਹ ਨਹੀਂ ਕਰਨਾ ਵੀ ਲੰਗਰ ਨੂੰ ਛੱਡ ਕੇ ਤੁਰ ਜਾਈਏ, ਲੰਗਰ ਜ਼ਰੂਰ ਛਕਣਾ ਹੈ। ਜਿੱਥੇ ਵੀ ਜਾਓ, ਜਿੱਥੇ ਵੀ ਗੁਰੂ ਧਾਮ 'ਤੇ ਤੁਸੀਂ ਜਾਓ ਨਾ, ਲਾਜ਼ਮੀ ਭਾਵੇਂ ਇੱਕ ਹੀ ਫੁਲਕਾ ਛੱਕ ਕੇ ਆਓ, ਲੰਗਰ ਜ਼ਰੂਰ ਛੱਕ ਕੇ ਆਇਆ ਕਰੋ। ਇਹ ਵੀ ਇਹਦੇ ਵਿੱਚ ਵੀ ਬੜੀ ਵੱਡੀ ਕਿਰਪਾ, ਇਹ ਵੀ ਸਾਡਾ ਇੱਕ ਗੁਰਮਤ ਦਾ ਇਤਿਹਾਸ ਹੈ। ਕੋਈ ਪੜ੍ਹੀ ਪੜ੍ਹਾਈ ਜਾਂ ਮੈਂ ਕੋਈ ਆਪਣੇ ਕੋਲੋਂ ਟੋਟਕਾ ਮਾਰ ਕੇ ਨਹੀਂ ਗੱਲ ਕਹਿ ਦਿੱਤੀ, ਇਹ ਵੀ ਸਾਡਾ ਇੱਕ ਇਤਿਹਾਸ ਹੈ ਵੀ ਲੰਗਰ 'ਚ ਜਾਣਾ ਅਤੇ ਲੰਗਰ ਜ਼ਰੂਰ ਛਕਣਾ, ਸੇਵਾ ਵੀ ਜ਼ਰੂਰ ਕਰਨੀ। ਇਸ ਕਰਕੇ ਸੇਵਾਵਾਂ ਵੀ ਕਰੀਏ ਅਤੇ ਛਕਣ ਛਕਾਉਣ ਦਾ ਵੀ ਗੁਰਦੇਵ ਨੇ ਸਾਨੂੰ ਕਿਹਾ ਹੈ, ਉਹ ਵੀ ਆਪਾਂ ਨੇ ਕਰਨਾ ਹੈ। ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ। ਸੰਤੋਖ ਸਰਮ ਪਤ ਚੋਈ ਧਿਆਨ ਕੀ ਕਰੈ ਬੈਭੂਤ ਕਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਠਾ ਕਰ ਤੁਮ ਪੈ ਅਰਦਾਸ ਜੀਓ ਪਿੰਡ ਸਭ ਤੇ।